ਝੂਠੀ ਸੌਂਫ ਆ ਗਿਆ, ਝੂਠੀ ਸੌਂਫ ਆ ਗਿਆ, ਉਹਨੇ ਵਰਤਿਆ ਭੈਣ ਨੂੰ ਬਾਕੀ ਤੋੜੀਆਂ ਤਾੜੀਆਂ ਹੀ ਲਾ ਲਈ ਹੁਣ ਕਾਫੀ ਪੀਂਦਾ ਨਜ਼ਾਰਾ ਆਊਗਾ, ਓਦਾਂ ਨੀ ਆਉਣਾ ਗੱਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਵੀ ਮਿੱਤਰਾ, ਅੱਜ ਦਾ ਵਲੌਗ ਆਪਾਂ ਕਰਤਾ ਜੀ ਸ਼ੁਰੂ। ਸ਼ੁਰੂ ਕਰ ਨਹਾ ਧੋ ਕੇ ਗੁਰੂ ਮਾਤਾ ਦਾ ਪਾਠ ਕਰਕੇ ਅਤੇ ਡਾਇਟ ਦੇ 2 ਮੀਲ ਲਏ, ਇੱਕ ਪਾਠ ਕਰਨ ਤੋਂ ਪਹਿਲਾਂ ਅਤੇ ਇੱਕ ਹੁਣ ਪਾਠ ਕਰਨ ਤੋਂ ਬਾਅਦ ਜਾਣਾ ਵਾ ਰਾਸਤੇ ਵਿੱਚ ਖਾ ਲੈਣਾ ਅਤੇ ਉਹ ਤੋਂ ਬਾਅਦ ਫਿਰ ਆਪਾਂ ਜਿੰਮ 'ਚ ਮਿਲਾਵਾਂਗੇ, ਕਿਉਂਕਿ ਜਿੰਮ ਜਾਣ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਅਤੇ ਗੁਰਦੁਆਰਾ ਸਾਹਿਬ ਉੱਥੇ ਵੀ ਆਪਣਾ ਅੱਧਾ ਘੰਟਾ ਅੱਧਾ ਪੌਣਾ ਘੰਟਾ ਲੱਗ ਜਾਣਾ ਹੈ ਨਾ, ਅਤੇ ਇੱਕ ਮੀਲ ਅਸੀਂ ਰਾਹ ਜਾਣੇ ਨੇ ਖਾ ਲੈਣਾ। ਗੱਲ ਕਰੀ ਆ ਕਿ ਡਾਇਟ ਵਾਲੀ ਦੇ ਪੂਰੀ ਧੁੱਕੀ ਨੱਪੀ ਆ ਅਤੇ ਵਰਕਆਊਟ ਵੀ ਬੜਾ ਸੋਹਣਾ ਲੱਗਣ ਡਿਆ, ਰਾਤੀ ਮੀਂਹ ਦੇ ਕਰਕੇ ਜਿੰਮ ਜਾਇਆ ਨਹੀਂ ਗਿਆ, ਮੀਂਹ ਇੰਨਾ ਹੀ ਜ਼ਿਆਦਾ ਤੇਜ਼ ਸੀ ਨਾ, ਗੱਡੀ ਤੱਕ ਬਹਿਣਦੇ ਬਹਿੰਦਾ ਗਿੱਲੇ ਹੋਣਾ, ਗੱਡੀਆਂ ਦੂਰ ਲੱਗੀਆਂ, ਫਿਰ ਜਿੰਮ ਜਾਣਾ ਸੀ ਉੱਥੇ, ਫਿਰ ਮੈਂ ਸੋਚਿਆ ਮੈਂ ਕਿਹਾ ਚਲੋ ਅੱਜ ਰਹਿਣ ਦਿੰਦੇ ਹਾਂ, ਸਵੇਰੇ ਕਾਰਡੀਓ ਤਾਂ ਕੀਤੀ ਆ ਅਤੇ ਬਾਕੀ ਮੌਸਮ ਬੜਾ ਘੈਂਟ ਹੋਇਆ ਪਿਆ ਜੀ, ਕਾਹਨੂੰ ਗੱਲਾਂ ਵਾਲਾ ਜੀ। ਚਲੋ ਚੈੱਕ ਤੁਸੀਂ ਵਿਊ ਹੈ, ਸਾਰੇ ਪਾਸੇ ਪਾਣੀ ਪਾਣੀ ਦੇ ਹਰਿਆਲੀ ਹਰਿਆਲੀ ਹੋਈ ਪਈ, ਕੀ ਹੁੰਦਾ ਹੈ ਤੁਹਾਨੂੰ ਬਾਹਰ ਦਾ ਮਾਹੌਲ ਖਾ ਕੇ ਲਿਆ, ਸਵੇਰੇ ਇੱਟਾਂ ਰੱਖਣੀਆਂ ਪੈਣੀਆਂ ਦੋ ਇੱਥੇ, ਐਂ ਕੱਲ੍ਹ ਆ ਪਾਣੀ ਕੱਢਿਆ ਸੀ ਪੈਪ ਜੀ ਨਾਲ, ਕੱਲ੍ਹ ਕਿ ਪਾਣੀ ਪਰਸੋਂ ਕੱਢਿਆ ਸੀ, ਪਰਸੋਂ ਕੱਢਿਆ ਹੋਇਆ, ਮੀਂਹ ਦੇ ਨਾਲ ਫਿਰ ਕੰਮ ਖਰਾਬ ਹੋ ਗਿਆ, ਜੇ ਸ਼ਾਮਾਂ ਨੂੰ ਦੁਪਹਿਰੇ ਜੇ ਮੌਸਮ ਸਹੀ ਹੋ ਗਿਆ ਤਾਂ ਫਿਰ ਇਹ ਪਾਣੀ ਅਸੀਂ ਕੱਢ ਦਾਂਗੇ, ਕਿਉਂਕਿ ਇਹਦੇ ਕਰਕੇ ਗੱਡੀਆਂ ਲਿਬੜ ਲਿਬੜ ਕੇ ਅੰਦਰ ਆਉਂਦੀਆਂ। ਆਹਾ ਵੈਸੇ ਪਤਾ ਕਿਹੋ ਜਿਹਾ ਮੌਸਮ ਸੀ, ਚਾਹ ਦੇ ਨਾਲ ਬਿਸਕੁਟ ਦੇਸੀ ਘਿਓ ਦੇ ਨਹੀਂ ਵੀਰ, ਰਾਤ ਕੱਲ੍ਹ ਸਾਲਿਆ ਜਿੰਨੇ ਜਲੇਬ ਖਾਧੇ ਚੀਟ ਮਿਲ ਕੀਤਾ ਆਪਾਂ, ਤਾਂ ਕੱਲ੍ਹ ਬਈ ਜਲੇਬਾਂ ਦੀ ਇੰਨੀ ਜ਼ਿਆਦਾ ਧੁੱਕੀ ਮਿਲੀ ਨਹੀਂ ਜ਼ਿਆਦੀ, ਰਾਤ ਨਾ ਅੱਠ ਅਸੀਂ ਜਦੋਂ ਜਿੰਮ ਨਹੀਂ ਗਏ ਤਾਂ ਮੈਂ ਨਾ ਫਿਲਮ ਵੇਖਣ ਡਿਆ ਪਿਆ ਵੈਬ ਸੀਰੀਜ਼ ਜੀ, ਆਹ ਚੀਜ਼ ਤੋਂ ਲੈ ਕੇ ਤਾਂ ਅੱਧੀ ਦੀ ਬਾਂਹ ਸੁਣੀ ਜਾਵੇ ਕੁੜੀ ਆ, ਮੈਂ ਕੀ ਹੋ ਗਿਆ, ਫਿਰ ਮੈਨੂੰ ਚੇਤਾ ਆ ਗਿਆ ਜਲੇਬ ਬੁੜੇ ਖਾਧੇ 2 ਕਿਲੋ ਸੀ ਨਾ, ਬਾਈਆ ਜਲੇਬ ਮੈਂ ਇਕੱਲੇ ਨੇ ਖਾਧੇ ਹੋਣੇ ਗੁਰੂ ਆ, ਰਾਜ ਵੀ ਖਾਂਦਾ ਆ ਇੱਥੇ ਤੋਂ ਬਲਜੀਤ ਨੂੰ ਦਿੱਤੇ ਸੀ, ਉਦੋਂ ਨਾਲ ਨਾਲ ਮੈਂ ਆਪਣੇ ਮਿਸਤਰੀਆਂ ਦੇ ਖਾਂਦਾ ਰਿਹਾ, ਤੇਰੀ ਕਿਹੜੀ ਗੱਲ ਆ ਭਾਊ, ਹੋਰ ਕਿਸੇ ਪਾਸੇ ਕਲੀ ਨੱਪਤੀ ਹੋਣੀ ਆ, ਇਹ ਸਵਾਦ ਹੈ ਹੀ ਬੜੇ ਘਰ ਜੇ ਜਿੱਥੇ ਬਾਬਾ ਖਾਂਦਾ ਆਪਾਂ ਨੂੰ ਉਹ ਕੰਮ ਖਰਾਬ ਹੋ ਜਾਣਾ, ਸਹੀ ਗੱਲ ਰਾਜੀ ਹੋ ਗਿਆ ਯਾਰ, ਇਹਦਾ ਸਰਪੰਚ ਹੁੰਦੇ ਕਮਰੇ ਦੇ ਬਾਹਰ, ਇਹ ਐਂਡਾ ਟੀਂਡਾ ਚੰਗਾ ਛੱਕਦੇ ਡੇਰੇ ਵੀ ਪੱਕੇ ਸਰਪੰਚ ਦੇ ਕਮਰੇ ਬਾਹਰ, ਇਹਦਾ ਸਰਪੰਚ ਨਹੀਂ ਕੱਲ੍ਹ ਦੇ ਗੱਲ ਚਲ ਕੇ ਚੰਡੀਗੜ੍ਹ ਅਤੇ ਇਹਨੇ ਡੇਰੇ ਲਾਣੇ ਪਏ ਤੇ ਹੁਣ, ਨਹੀਂ ਤਾਂ ਪੱਕਾ ਜਿਹੜਾ ਉੱਥੇ ਹੁੰਦਾ ਸੀ ਗੇਟ ਦੇ ਗੜੀ ਉਹ ਸਰਪੰਚ ਦੇ ਬੂਹੇ ਦੀ ਗਾੜੀ ਨੇ ਪੱਕਾ ਰਹਿਣਾ ਉੱਥੇ, ਅਤੇ ਕੱਲ੍ਹ ਸਰਪੰਚ ਨਹੀਂ ਗਿਆ ਅਤੇ ਮਿਸਯੂ ਕਰਨ ਲਈ, ਹਾਂ ਲੱਗੇ ਨਾਲ ਦੇ ਰਹੇ ਹੈ ਜੀ, ਲੱਗਦਾ ਨਹੀਂ ਲੱਗਦਾ ਨਹੀਂ, ਮਾਤਾ ਗੁੱਸੇ ਹੁੰਦੀ ਹੈ ਨਾ ਸਾਲਾ, ਰਸੋਈ 'ਚ ਵੜਦਾ ਹੋਰ ਨਹੀਂ ਗੱਲ ਨਹੀਂ ਹਟਦਾ, ਇਹ ਤੈਨੂੰ ਪਤਾ ਜੀ ਨਸਲਾਂ ਹੁੰਦੀਆਂ ਇਹ ਖੂਨ 'ਚ ਹੁੰਦੀਆਂ, ਜਿਹੜੀਆਂ ਬੇਗੈਰਤ ਚੀਜ਼ਾਂ ਹੁੰਦੀਆਂ ਨਾ ਬੇਗੈਰਤ, ਇਹ ਭਾਵੇਂ ਬੰਦਾ ਲੜਾ ਅਤੇ ਭਾਵੇਂ ਜਾਨਵਰ ਲੜਾ ਇਹ ਖੂਨ 'ਚ ਹੁੰਦੀਆਂ, ਹੁਣ ਇੱਥੇ ਕਈਆਂ ਦਾ ਜ਼ਮੀਰ ਮਰੇ ਪਿਆ ਕੁੜੀ ਜਾਵੇ, ਵਿਖਾ ਵਿਖਾ ਆਪਣੀਆਂ ਭੈਣਾਂ ਅਤੇ ਆਪਣੇ ਘਰਵਾਲੇ ਨੂੰ ਵਿਊ ਲੈਣ ਡੇ, ਉਹ ਬੇਗੈਰਤ ਜ਼ਮੀਰ ਮਰ ਗਏ ਆ, ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਭਾਊ, ਹੈਂ ਵਿਊ ਹੋਣਾ ਚਾਹੀਦਾ ਭੈਣ 'ਚੋਂ,
ਇਹੋ ਜਿਹੇ ਹਰਕਤਾਂ ਕਰੀ ਜਾਂਦੇ ਕਿ ਸਮਝੋ ਬਾਹਰ ਆਇਆ ਪਿਆ ਕੰਮ। ਇਸ ਚੀਜ਼ ਨੂੰ ਛੇਤੀ ਨਾਲ ਨਾ ਪਾਈ ਗਈ ਅਤੇ ਪੰਜਾਬ ਦਾ ਬੇਟਾ ਗਰਕ ਹੀ ਕਰ ਗਿਆ। ਅੱਧੇ ਜਾਂ ਤਾਂ ਕਰਦਾ ਫਿਰ ਲੋਕਾਂ ਨੇ ਹੋਰ ਰਾਣੀਏ ਚੱਲੀਏ। ਓ ਵਾਹਿਗੁਰੂ ਜੀ, ਮੌਸਮ ਦਾ ਜਗ੍ਹਾ ਚਾਹ ਵਾਲਾ ਸ਼ਿਰਡੀ ਵਾਲੇ ਖੜੋ, ਚਾਹ ਕਚੋਰੀ ਵਾਲਾ ਹੈਗਾ ਇਹ ਮੌਸਮ। ਜੇ ਕੱਲ੍ਹ ਜਲੇਬ ਨਾ ਨਾ ਖਾਧੇ ਹੁੰਦੇ ਰਾਤ ਨੂੰ, ਫਿਰ ਸ਼ਾਇਦ ਨੂੰ ਚਾਹ ਪਿਆ ਲਿਆਉਣੀ। ਸ਼ਾਇਦ ਨਾ ਮੈਂ ਲੈ ਜੂੰਗਾ, ਜਾਣਾ ਤਾਂ ਹੈਗਾ ਆਪਾਂ, ਤੈਨੂੰ ਹੋਰ ਕੋਈ ਖਵਾ ਲਿਆਵਾਂਗੇ, ਕੋਈ ਵਧੀਆ ਚੀਜ਼ ਕੋਈ ਨਵੀਂ ਵਰਾਇਟੀ ਖਾ ਲਵਾਂਗੇ ਆਪਾਂ, ਪਰ ਹੋਵੇ ਭਾਡਾ ਹੀ ਟਾ। ਗੁਰੂ ਮਹਾਰਾਜ ਦਰਸ਼ਨ ਮੇਲੇ ਕਰ ਲਏ ਜੀ, ਹੁਣ ਪਾਈਏ ਚਾਲੇ ਜਿੰਮ ਨੂੰ। ਜਮਾਂ ਹੀ ਆਸਰਾ ਛੱਡ ਗਿਆ ਸ਼ੇਰਾ, ਕਹਿੰਦਾ ਕਿ ਮੇਰੇ ਕੋਲ ਤਾਂ ਜਾਇਆ ਨਹੀਂ ਜਾਂਦਾ ਬਾਥਰੂਮ ਤੱਕ ਨਹੀਂ ਆ ਜਾਂਦਾ, ਇੰਨੀ ਢਲਾਣ ਵੀ ਜਿਹੜੀ ਇਹਦੇ ਕੋਲ ਚੜੀ ਨਹੀਂ ਜਾਣ ਦੀ। ਤੈਨੂੰ ਆਈਡੀਆ ਦੇ ਦਿੱਤਾ ਮੈਂ, ਉਹ ਸਾਈਡ 'ਤੇ ਬਹਿ ਕੇ ਨਾ ਉਹ ਹੌਲੀ ਤਾਂ ਫਿਸਵਾ ਜਾ, ਨਹੀਂ ਚੜ੍ਹ ਤਾਂ ਜਾਈਦਾ ਪਰ ਜੀ ਨਹੀਂ ਕਰਦਾ ਵੇਖ ਕੇ ਨਾ, ਐਕਸੀਡੈਂਟ ਨਹੀਂ ਬਾਅਦ 'ਚੋਂ ਕਰਦੇ, ਕਸ਼ਟ ਕਰ ਦੇਣਾ ਨਹੀਂ ਸਰੀਰ ਨੂੰ, ਸਰੀਰ ਨੂੰ ਕਸ਼ਟ ਨਾ ਆਵੇ ਮਾਸਾ ਵੀ, ਹੈ ਨਾ ਇਹੋ ਜਿਹਾ ਰੱਖਣਾ ਸਿਸਟਮ ਸ਼ੇਰੇ ਹੋਣਾ ਨੇ। ਲੈ ਵੀ ਆਪਾਂ ਲਾਈਏ ਕਾਰਡੀਓ, ਕਰੀਏ ਪੂਰੀ, ਮੌਸਮ ਬੜਾ ਸੋਹਣਾ, ਮੇਰਾ ਕੁਝ ਵੀ ਕਰਨ ਨੂੰ ਜੀ ਨਹੀਂ ਕਹਿੰਦਾ, ਮੇਰਾ ਜੀ ਕਹਿੰਦਾ ਬਸ ਬੈੱਡ 'ਤੇ ਹੋਵਾਂ, ਅੱਜ ਆਨੰਦ ਮਾਣਾ ਮੌਸਮ ਦਾ, ਰੋਟੀ ਪਾਣੀ ਚਾਹ ਸ਼ਾਹ ਬਿਸਕੁਟ ਨਾਲ ਵੈਬ ਸੀਰੀਜ਼ ਲਾਵਾਂ ਵੀ ਘੈਂਟ ਜੀ, ਹੈ ਕਿੰਨਾ ਮਜ਼ਾ ਆਵੇ। ਹੋਏ ਹੋਏ ਗੁਰੂਆ, ਮੁੰਡਿਆਂ ਨੇ ਲਾ ਲਿਆ ਜਿੰਮ, ਨਸਲ ਜੇ ਹੋ ਗਏ ਗੁਰੂ ਆ, ਸ਼ੇਰਾਂ ਨਾਲ ਰੈਸਟ ਕਰ ਲਈ, ਸ਼ੇਰਾਂ ਰੈਸਟ ਕੀਤਾ ਸੱਚ, ਇਹਨੇ ਪ੍ਰੀ ਵਰਕਆਊਟ ਦਾ ਇੱਕ ਚਿਮਚਾ ਪੀਤਾ, ਚਿਮਚਾ ਕਿੱਥੇ ਘੁੱਟ, ਇੱਕ ਘੁੱਟ ਪੀਤੀ ਸੱਚ, ਚਿਮਚਾ ਤਾਂ ਮੈਂ ਪਾਇਆ ਸੀ। ਸ਼ੇਰੇ ਹੋਣੀ ਕਹਿੰਦੀ ਮੇਰੇ ਦੇ ਬੁਰੇ ਹਾਲ ਹੋਣ ਡੇ ਆ, ਮੈਂ ਮਰੇ ਆ 60 ਕੁਛ ਬੁਲਾਏ, ਹੋਰ ਸਾਈਕਲਿੰਗ ਕੀਤੀ ਆ ਬਸ, ਹੋਰ ਇਹ ਤਾਂ ਮਾਂ ਵਰਕਆਊਟ ਜਾਂਦਾ ਹੀ ਨਹੀਂ, ਅੰਮ੍ਰਿਤਸਰ ਦੇ ਬਾਈਪਾਸ ਤੇ ਜਾਂਦੇ ਹੋਏ ਮੁੰਡੇ ਦੇ ਅਸੀਂ ਨਾ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਚੀਜ਼ਾਂ ਵੇਹਦੇ ਰਹੀਦਾ, ਤੇ ਮੈਂ ਤੇ ਸ਼ੇਰਾ ਏਦਾਂ ਗੱਲਾਂ ਕਰਨ ਡੇ ਕਿ ਜਿੱਦਾਂ ਆਪਾਂ ਆਪਸ ਕਰ ਲਈ ਜਿੱਦਾਂ ਮੈਂ ਤੁਹਾਡਾ ਕਿਹੜਾ ਗੱਲਾਂ ਪਤਾ ਕਰ ਦੇਣਾ ਕਿ ਅਸਲ ਦੇ ਵਿੱਚ ਸੋਸ਼ਲ ਮੀਡੀਆ ਤੇ ਹੋਣ ਕੀ ਡਿਆ ਵਾ ਗੁਰੂਆ, ਬਣੀ ਕੀ ਜਾਣ ਡਿਆ, ਇੰਸਟਾ ਖੋਲੋ ਤੇ ਗੁਰੂਆ ਇੱਕ ਦੂਜੇ ਬਾਰੇ ਰੌਲਾ ਰੱਪਾ ਮਿਲਦਾ, ਕੋਈ ਕਿਸੇ ਬਾਰੇ ਬੋਲੀ ਜਾਂਦਾ, ਕੋਈ ਕਿਸੇ ਬਾਰੇ, ਅਤੇ ਉਹਨਾਂ ਪਿੱਛੇ ਸਾਰਿਆਂ ਦੇ ਪਿੱਛੇ ਤਕਰੀਬਨ 100 ਚੋਂ 80 ਬੰਦਿਆਂ ਪਿੱਛੇ ਮੈਨੂੰ ਵਜ੍ਹਾ ਇਹ ਲੱਗਣ ਡੀ ਕਿ ਬਿਗ ਬੋਸ ਜਾਣਾ ਚਾਹੁੰਦੇ ਆ, ਹੈ ਨਾ, ਅਤੇ ਜਾਂ ਇੱਕ ਦੂਜੇ ਬਾਰੇ ਮਾੜਾ ਬੋਲ ਕੇ ਅਤੇ ਵਿਊ ਆਉਂਦੇ ਆ, ਹੈ ਨਾ, ਫਿਰ ਨਾਂ ਲੈ ਕੇ ਬੋਲਦੇ ਆ ਕਿ ਅਗਲੇ ਨੂੰ ਹੀ ਮਤਲਬ ਕਿ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਉਹਦੇ ਬਾਰੇ ਬੋਲਿਆ, ਫਿਰ ਲੋਕ ਉਹਦੀ ਆਈਡੀ ਵੇਖਣ, ਉਹ ਫਿਰ ਉਹਦੀ ਉਹਦੇ ਬਾਰੇ ਬੋਲਦਾ ਵਾ ਨਾਂ ਲੈ ਕੇ, ਫਿਰ ਆਈਡੀਆਂ ਤੱਕ ਮੈਨਸ਼ਨ ਕਰਦੇ ਆ। ਉਹਦਾ ਕਾਰਨ ਹੀ ਹੈ ਕਿ ਤੁਸੀਂ ਜਿਹੜੇ ਪੰਜਾਬ 'ਚ ਬੈਠੇ, ਪੰਜਾਬ 'ਚ ਇੱਕ ਦੂਜੇ ਕੋਲ ਜਾਣਾ ਕਿਹੜਾ, ਦੂਰ ਬਹਿ ਕੇ ਗੱਲ ਨਿਬੇੜ ਲਓ ਯਾਰ, ਜਿਹੜੀ ਹੈਗੀ ਆ ਗੱਲ ਕਦੀ ਬਹਿ ਕੇ ਨਹੀਂ ਨਾ ਨਿਬੇੜਨੀ, ਉਹ ਕਾਰਨ ਕਿ ਬਹਿ ਕੇ ਨਿਬੜ ਗਈ ਤਾਂ ਫਿਰ ਵਿਊ ਨਹੀਂ ਆਉਣੇ, ਫਿਰ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਕਿੱਦਾਂ ਬਣਨਗੇ। ਇਹ ਜੋ ਕੁਛ ਵੀ ਹੋਣ ਡਿਆ ਸਭ ਫੇਮਲੀ ਡਿਆ ਮੁਲਕ, 100 ਚੋਂ 10 ਕੇਸ ਹੁੰਦੇ ਜਿਹੜੇ ਜੈਨੂਨ ਹੁੰਦੇ ਕਿ ਜਿਹੜੇ ਚੱਲ ਕਹਿ ਲਈਏ ਆਪਾਂ ਕਿ ਹਾਂ ਵੀ ਗਲਤੀ ਉਹਨਾਂ ਕੋਲ ਹੋ ਜਾਂਦੀ, ਹੈ ਨਾ, ਅਤੇ ਬਾਅਦ 'ਚ 90 ਜਿਹੜੇ ਕੇਸ ਆ ਉਹ ਤਾਂ ਮਤਲਬ ਸਿਰਫ ਇਸੇ ਕਰਕੇ ਚੱਲਣ ਡੇ, ਜੇ ਕਿ ਇੰਟਰਵਿਊ ਲਾ ਲਓ, ਪੋਡਕਾਸਟ ਲਾ ਲਓ, ਉਹਨਾਂ 'ਚ ਵੀ ਨਾਂ ਲਏ ਜਾਂਦੇ ਸ਼ਰੇਆਮ, ਹੈ ਨਾ, ਚੀਜ਼ਾਂ ਇਹੋ ਜਿਹੀਆਂ ਹੋਈ ਜਾਂਦੀਆਂ ਸਿਰਫ ਵਿਊ ਵਾਸਤੇ, ਅਤੇ ਜਾਂ ਬਿਗ ਬੋਸ ਜਾਣ ਦਾ ਕਰਕੇ ਜਾਂ ਕੋਈ ਹੋਰ ਸ਼ੋਅ ਮਿਲ ਜੇ ਕੰਟਰੋਵਰਸੀ ਕਰਕੇ, ਕਿਉਂਕਿ ਬਿਗ ਬੋਸ ਤੁਹਾਨੂੰ ਪਤਾ ਸ਼ੋਅ ਮਤਲਬ ਕਿ ਕੰਟਰੋਵਰਸੀ ਦਾ ਗੇਮ ਹੈ, ਹੈ ਨਾ, ਜਾਂ ਜਿਹੜੇ ਉਹਨਾਂ ਦੇ ਮਨ ਲਾ ਲਓ ਹਿਸਾਬ ਕਿ ਤੁਸੀਂ ਜਿਹੜੇ ਉਹਨਾਂ ਨੂੰ ਸਹੀ ਲੱਗਣ ਕਿ ਹਾਂ ਵੀ ਆਹ ਸਾਨੂੰ ਲੋੜ ਹੈ, ਸਾਡੀ ਟੀ ਆਰ ਪੀ ਵਧਾ ਸਕਦੇ ਆ, ਅਤੇ ਆਹ ਯੂਟਿਊਬ 'ਤੇ ਅਤੇ ਇੰਸਟਾ 'ਤੇ ਸ਼ਰੇਆਮ ਹੁਣ ਕਹੀ ਜਾਂਦੇ ਕਿ ਅਸੀਂ ਬਿਗ ਬੋਸ ਕਰਕੇ ਕਰਨ ਡੇ ਹਾਂ, ਅਤੇ ਲੋਕ ਮੈਂ ਨਾ ਕਮਾ ਲਈ ਪਈ ਯਾਰ, ਇਹਨਾਂ ਨੂੰ ਨੱਥ ਪੈਣੀ ਚਾਹੀਦੀ ਸਾਰਿਆਂ ਨੂੰ, ਜਿੰਨਾ ਪੰਜਾਬ 'ਚ ਗੰਦ ਪੈ ਗਿਆ ਨਾ, ਇਹਨਾਂ ਸੋਚਿਆ ਮਤਲਬ ਕੋਈ ਚੰਗਾ ਭਲਾ ਬੰਦਾ ਨਾ, ਕਿਸੇ ਨੇ ਨਹੀਂ ਉਹਦੀ ਗੱਲ ਸੁਣਨੀ,
ਆਪਣੇ ਗੁਰੂ ਮਹਾਰਾਜ ਜਿਹੜੀਆਂ ਗੱਲਾਂ ਕਹਿ ਕੇ ਉਹ ਹੋਣੀ ਸ਼ੁਰੂ ਹੋਈਆਂ ਵਾ ਤਾਂ ਦੱਸਣ ਰਿਹਾ ਮੈਂ ਕਿ ਜੇ ਜਿਹੋ ਜਿਹਾ ਸਮਾਂ ਆਉਣ ਡਿਆ ਜੇ ਬਚਣਾ ਤੇ ਗੁਰੂ ਮਹਾਰਾਜ ਦੇ ਲੜ ਲੱਗ ਜਾਓ ਫਿਰ ਬਚਾ ਜੇ ਨਹੀਂ ਤੇ ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਦੀਆਂ ਬਿਮਾਰੀਆਂ ਚੱਲਦੀਆਂ ਹੁੰਦੀਆਂ ਬਿਮਾਰੀਆਂ ਇਹੋ ਇਹੋ ਜਿਹੀਆਂ ਚੱਲ ਪਈਆਂ ਗੁਰੂਆ ਪਤਾ ਨਹੀਂ ਲੱਗਦਾ ਚੰਗਾ ਭਲਾ ਬੰਦਾ ਵੇਖਣ ਲੱਗਣ ਦਾ ਤੇ ਦਸਾਂ ਦਿਨਾਂ ਬਾਅਦ ਖ਼ਬਰ ਆਉਂਦੀ ਉਹਦੇ ਡੈਥ ਮਤਲਬ ਕਿ ਡੈਥ ਹੋ ਗਈ ਉਹਨੂੰ ਆਹ ਬਿਮਾਰੀ ਉਹਨੂੰ ਆਹ ਬਿਮਾਰੀ ਤਾਂ ਕਰਕੇ ਜੇ ਜ਼ਿੰਦਗੀ ਜੀਣੀ ਆ ਜ਼ਿੰਦਗੀ ਆਨੰਦ ਲੈਣਾ ਤੇ ਗੁਰੂ ਮਹਾਰਾਜ ਜਿਹੜੋ ਬਾਣੀ ਪੜ੍ਹੋ ਹੱਸੋ ਖੇਡੋ ਨਾ ਮਤਲਬ ਮੁੱਕ ਦੀ ਗੱਲ ਨਾ ਕਿਤਾ ਮਾੜਾ ਸੋਚੋ ਨਾ ਕਿਤਾ ਮਾੜਾ ਕਰੋ ਗੱਲ ਕਰਦੀ ਕਿ ਸੋਸ਼ਲ ਮੀਡੀਆ 'ਤੇ ਇੱਕ ਦੂਜੇ ਬਾਰੇ ਬੋਲਦੇ ਨਿੰਦਿਆ ਚੁਗਲੀ ਕਰਨ ਡੇ ਅਤੇ ਗੁਰੂ ਮਹਾਰਾਜ ਨੇ ਤਾਂ ਇੱਕ ਗੱਲ ਸਪਸ਼ਟ ਕਹੀ ਹੈ ਕਿ ਨਿੰਦਿਆ ਚੁਗਲੀ ਕਿਸੇ ਦੀ ਨਾ ਕਰਨੀ ਹੈ ਅਤੇ ਨਾ ਹੀ ਸੁਣਨੀ ਆ। ਹੁਣ ਸਾਡੇ ਸਾਹਮਣੇ ਚੀਜ਼ਾਂ ਜਦੋਂ ਆ ਜਾਂਦੀਆਂ ਵੇਖ ਲਈਦੀਆਂ ਗਲਤੀ ਸਾਡੀ ਵੀ ਕਿ ਅਸੀਂ ਉਹ ਚੀਜ਼ ਨੂੰ ਵੇਖਣ ਡੇ ਹਾਂ ਇਹ ਚੀਜ਼ਾਂ ਵੇਖਣੀਆਂ ਬੰਦ ਕਰਨੀਆਂ ਚਾਹੀਦੀਆਂ ਆਪਾਂ ਨੂੰ ਅਸੀਂ ਵੀ ਜਦੋਂ ਕਿ ਕਿਸੇ ਨਾ ਗੱਡੀ 'ਚ ਵਿਹਲੇ ਬੈਠੀ ਤਾਂ ਕਿਸੇ ਨਾ ਕਿਸੇ ਕੋਈ ਪੋਡਕਾਸਟ ਜਾਂ ਕੋਈ ਇੰਟਰਵਿਊ ਆ ਜਾਂ ਕੋਈ ਕਲਿੱਪ ਸਾਹਮਣੇ ਆਏ ਤਾਂ ਅਸੀਂ ਵੀ ਬੜੇ ਸਵਾਦ ਨਾਲ ਵੇਖਣ ਡਿਆ ਪੀਦਾ ਕਿਸੇ ਵੇਲੇ ਪਰ ਇਹ ਚੀਜ਼ਾਂ ਬੰਦ ਕਰਾਂਗੇ ਤਾਂ ਫਿਰ ਹੀ ਸੁਧਰਾਉਣਾ ਬਾਕੀ ਇਹਨਾਂ ਨੂੰ ਨੱਥ ਪਾਉਣ ਵਾਸਤੇ ਕੋਈ ਨਾ ਕੋਈ ਸਿਸਟਮ ਤਾਂ ਬਣਨਾ ਚਾਹੀਦਾ ਵਾ ਮੇਰੇ ਹਿਸਾਬ ਨਾਲ ਕੰਮ ਜ਼ਿਆਦਾ ਵੱਧਦਾ ਜਾਂਦਾ ਵੀ ਮਿੱਤਰਾ ਸ਼ੇਰੇ ਨੇ ਇੱਕ ਆਟੋ ਉੱਥੇ ਖਾਲੇ ਦੇ ਇੱਕ ਪੈਕ ਕਰਾ ਲਏ ਜ਼ਿਆਦਾ ਭੁੱਖ ਲੱਗੀ ਅੱਜ ਇਹਨਾਂ ਦੋ ਹੀ ਖਾਣੇ ਆ ਗਲੂ ਜੇ ਰੋਲਾਂ ਦਾ ਬੜਾ ਸ਼ੌਕੀਨ ਹੋਇਆ ਪਿਆ ਅੱਜ ਕੱਲ੍ਹ ਤੂੰ ਬਾਈ ਆਪਾਂ ਸ਼ਾਮ ਨੂੰ ਮੈਂ ਤਾਂ ਫੇਰ ਆਈ ਯਾਰ ਉਹ ਚੀਜ਼ ਖਾ ਗਈ ਉਹ ਸ਼ਾਮਾਂ ਨੂੰ ਲੱਗਦੀਆਂ ਰੇੜੀਆਂ ਜੀ ਹਨਾ ਉਹ ਦਿਨ ਆਪਾਂ ਖਾਧੀ ਤਾਂ ਹੈਗੀ ਆ ਤੇ ਪਰ ਇਹ ਜੇ ਸ਼ਾਮਾਂ ਨੂੰ ਆਪਾਂ ਸਬੱਬ ਬਣ ਗਿਆ ਨਾ ਆਉਂਦੇ ਸ਼ਾਮਾਂ ਸ਼ਨੀਵਾਰ ਅੱਜ ਅੱਜ ਵੇਖ ਲੈਂਦੇ ਸ਼ਾਮਾਂ ਨੂੰ ਯਾਰ ਆਪਣਾ ਫਰੂਟ ਵੀ ਲੈ ਕੇ ਜਾਣਾ ਨਾ ਅਤੇ ਟਾਈਮ ਨਹੀਂ ਲੱਗਣ ਡਿਆ ਹੁਣ ਆਪਾਂ ਸ਼ਹਿਰਾਂ 'ਚ ਭਰ ਪਿਆ ਜੀ ਕਰਨਾ ਸੇਖ ਦੀ ਘਰੇ ਜਾਵਾਂ ਆ ਗਏ ਸਵੀ ਜਦੋਂ ਮੈਂ ਤੜਕੇ ਉੱਠ ਪਈਦਾ ਨਾ 4-5 ਵਜੇ ਹੁਣ ਤਾਂ ਚੱਲ 5 ਵਜੇ ਰੋਜ਼ ਉੱਠ ਪਈਦਾ ਨਾ ਹੁਣ ਇਹ ਤਾਂ ਕਿ ਦੁਪਹਿਰੇ ਘੰਟਾ ਕਿ ਨਾ ਅੱਖ ਲੱਗ ਜਾਵੇ ਅੱਜ ਤਾਂ ਮੌਸਮ ਬੜਾ ਵਧੀਆ ਅੱਜ ਜੀ ਕਰਦਾ ਕਿ ਬਸ ਅੱਜ ਨਾ ਕੋਈ ਤੰਗ ਪਰੇਸ਼ਾਨ ਨਾ ਕਰੇ ਕੋਈ ਘਰੇ ਕੰਮ ਨਾ ਕਵੇ ਅਤੇ ਜ਼ਿਆਦਾ ਕੰਮ ਮਿਸਤਰੀਆਂ ਕਹਿਣੇ ਹੁੰਦੇ ਆਹ ਲਿਆ ਦਿਓ ਉਹ ਲਿਆ ਦਿਓ ਆਹ ਲਿਆ ਵਾਲਾ ਆਹ ਚੀਜ਼ ਇੱਦਾਂ ਆਹ ਚੀਜ਼ ਇੱਦਾਂ ਹੈ ਨਾ ਅੱਜ ਇਹ ਹੋਇਆ ਪਿਆ ਕਿ ਅੱਜ ਬਸ 2-3 ਘੰਟੇ ਮਿਲ ਜਾਂਦਾ ਕਿਤੇ ਆਰਾਮ ਕਰਨ ਨਾ ਹੁੰਦਾ ਜੀ ਫੋਨ ਕਰਨਾ ਪੈਣਾ ਬੰਦ ਛਿਰਿਆ ਆਪਾਂ ਨੂੰ ਫਿਰ ਗੱਲ ਬਣਨੀ ਨਹੀਂ ਤੇ ਜਾਣਾ ਹੀ ਬਣਾ ਕੇ ਨਾ ਕੇ ਬਸ ਕਿਆ ਬਾਤ ਹੈ ਮੀਂਹ ਪੈ ਗਿਆ ਕਿ ਪਹਿਲਾਂ ਤਾਂ ਰਾਤ ਪੈ ਗਿਆ ਜਿਹੜਾ ਰਾਤ ਪੈ ਗਿਆ ਤੇ ਉਹ ਸਾਡੇ ਕੀ ਕੰਮ ਨਹੀਂ ਆਇਆ ਉਹ ਤਾਂ ਸੁੱਤਿਆਂ ਪਿਆ ਲੰਘ ਗਿਆ ਜਿਹੜਾ ਮੀਂਹ ਆਹ ਪੈਣ ਡਿਆ ਨਾ ਇਹ ਕਾਹਨੂੰ ਗੱਲਾਂ ਜੀ ਅੱਜ ਫਿਰ ਜਲੇਬੀ ਤੇ ਕੂੜੇ ਵਾਲਾ ਮੌਲ ਹੋ ਗਿਆ ਐ ਮੁੰਨੀ ਕਹਿ ਮੁੰਨੀ ਅਸੀਂ ਆ ਗਏ ਹੈਲੋ ਹੈਲੀ ਗੱਡੀ ਗੋਲੀ ਮੁੰਡ ਡੀ ਸ਼ੂਕਾ ਮਾਰਦੀ ਹੈ ਬੁਰੀ ਬੁਰੀ ਅੱਡੇ ਤੇ ਵੇਟ ਕਰਨੀ ਮਨਜ਼ੂਰ ਆ ਅੱਡੇ ਤੇ ਖੜੀ ਨਹੀਂ ਆ ਗਿਆ ਨਹੀਂ ਆ ਗਿਆ ਹੈ ਡਰ ਲੱਗ ਗਿਆ ਸੱਜਣਾ ਸੱਜਣ ਤੇ ਆ ਗਿਆ ਡਰ ਲੱਗੇ ਤੇ ਕਰਮਾ ਚ ਹੈ ਨਹੀਂ ਸੈਂਡ ਜੀ ਇੱਕ ਇੱਕ ਵਾਲ ਅੱਗੇ ਚਿੱਟਾ ਸੀ ਤੇ ਇੱਕ ਕਾਲਾ ਸੀ ਤੇ ਹੁਣ ਵਿੱਚੇ 골ਡਨ ਜੇ ਕੁੜੇ ਤਿੰਨਾਂ ਨਾਲ ਸੋਹਣੇ ਤੇ ਵਾਲ ਹੀ ਆਏ ਤਈਆਂ ਵੀਰ ਜੀ ਉਹ ਤੇਰਾ ਭਲਾ ਉਧਰ ਚੈੱਕ ਕਰ ਤੂੰ ਉਧਰ ਵੇ ਬਹੁਤ ਚੰਗੇ ਕੀਤੇ ਆ ਠੀਕ ਆ ਭਰਾ ਪੁੱਛਾ ਕਰਨਾ ਠੀਕ ਵਰ ਕਰਨਾ ਹਾਂ ਵੀ ਕੋਰ ਕਮੈਂਟ ਪੋਸਟਰ ਤੇਰਾ ਹੀ ਲੱਗਾ ਐਂਟਰੀ ਉਹਦੇ ਓਏ ਹੋਏ ਹੋਏ ਕਹਿਰ ਮੱਚਿਆ ਪਿਆ ਪਾਣੀ ਵਾਲਾ ਬਲਾ ਬਲਾ ਹੀ ਮੱਛੀ ਉੜੀ ਆਈ ਇੱਥੇ ਤਾਂ ਹੈ ਮੱਛੀ ਦਾ ਪਾਣੀ ਨਾ ਮੱਛੀ ਨਾ ਵੇਖਿਆ
ਪਲੈਨ ਬਣਦੇ ਪਲੈਨ ਚੇਂਜ ਹੁੰਦੇ ਆ ਜੋ ਕੰਮ ਬਣਨਾ ਇਹ ਕੰਮ ਬੜੇ ਦਿਨਾਂ ਬਾਅਦ ਆਇਆ ਘਰ ਨੂੰ ਜਾਣ ਡੇ ਜਿਹੜੇ ਗੱਡੀ ਜਿੱਥੇ ਮਰਜ਼ੀ ਲਾ ਕੇ ਆਪ ਬਾਜ਼ਾਰ ਤੁਰੇ ਫਿਰਨਾ ਸੀ ਅਸੀਂ ਸਿਆਣੇ ਬੰਦਿਆਂ ਚ ਆਉਂਦੇ ਅਸੀਂ ਇਸੇ ਕਰਕੇ 20 ਕਿਲੋਮੀਟਰ ਪੈਂਦਾ 20 ਕਿਲੋਮੀਟਰ ਅੰਬਰਸਰ ਜਾਵਾਂਗੇ ਉੱਥੇ ਜੂਸ ਪੀਵਾਂਗੇ ਨਾਲੇ ਆਪਣੇ ਜਿਹੜੇ ਫਲ ਫਰੂਟ ਮੁੱਕੇ ਹੋ ਲਿਆ ਵਾਂਗੇ ਪਰ ਇਹ ਕਿ ਉਹ ਮੂਰਖ ਨਹੀਂ ਆਉਣਾ ਜਿਹਦੇ ਜਿਹੜੇ ਗੱਡੀ ਰਾਹ ਲਾ ਕੇ ਤੇ ਪਿੱਛੇ ਹੱਡ ਕੇ ਵਿਚਾਰੇ ਹਾਰਨ ਮਾਰੀ ਜਾਂਦੇ ਉਹ ਚੀਜ਼ ਅਸੀਂ ਹੁਣੇ ਸੀਨ ਵੇਖਿਆ ਉਹ ਸੀਨ ਅਸੀਂ ਵੇਖਿਆ ਤੁਹਾਨੂੰ ਬੜਾ ਦੁੱਖ ਹੋਇਆ ਕਿ ਇੱਕ ਮੂਰਖ ਫਰੂਟ ਲੈਣ ਡਿਆ ਤੇ ਪਿੱਛੇ 6 ਗੱਡੀਆਂ ਲੱਗੀਆਂ ਤੇ ਹਾਰਨ ਮਾਰਦੇ ਕਿਸੇ ਨੂੰ ਐਮਰਜੈਂਸੀ ਹੁੰਦੀ ਫੁੱਤੂ ਆ ਹੈਂ ਗੱਡੀ ਸਾਈਡ ਲਾ ਕੇ ਤੁਰ ਕੇ ਆਹੋ ਜਿਹੜੀ ਤਾਂ ਰੇਲ ਹੋਣੀ ਉਹ ਤੇ ਪਹਿਲੇ ਬੈਟ ਕਰਦੀ ਜਾਣੀ ਉਹਦਾ ਹੁਣ ਮੈਨੂੰ ਕੋਈ ਗੁੱਸਾ ਉਹ ਚੱਲ ਫੈਮਿਲੀ ਨਾਲ ਉਹਦੇ ਪਰ ਉਹਨੇ ਸਾਈਡ ਤੇ ਲਾਈ ਆ ਪਰ ਜਿਹੜਾ ਇੱਕ ਕੁੜੀ ਸੜੇ ਜਿਹੇ ਕੇਲੇ ਲੈਣੇ 6 ਨੇ ਜੂਸ ਨਾਲੇ ਫਿਰ ਫਲ ਫਰੂਟ ਲੈ ਕੇ ਆਵਾਂਗੇ ਸ਼ਾਇਦ ਤੁਹਾਨੂੰ ਕੋਈ ਖਾਣਾ ਜਾਂ ਨਾ ਤੂੰ ਰੱਜਿਆ ਜੂਸ ਪੀ ਲਾਂਗੇ ਗੜਗੜ ਕਰਦਾ ਜਾਣਾ ਇੱਥੋਂ ਤੇ ਮਿਟਾ ਦੂੰਗਾ ਸਿੱਧਾ ਮੈਂ ਜਾਇਆ ਕਰੂੰਗਾ ਉੱਥੇ ਤਾਂ ਆਪਣੇ ਵੇਖਣਾ ਮੇਕਅਪ ਮੁਕਅਪ ਜਾ ਮੈਂ ਕਿਹਾ ਨਹੀਂ ਸ਼ੇਰਿਆ ਤੂੰ ਕਰ ਹੀ ਨੀ ਸਕਦਾ 365 ਫਿਰ ਜਿਹੜੀ ਬਖਸ਼ ਉਹਨਾਂ ਨੂੰ ਮਿਲੀ ਉਹਨਾਂ ਨੂੰ ਕੋਈ ਆ ਤੁਹਾਡੇ ਕੋਲ ਤੂੰ ਨੀ ਕਹਿ ਸਕਦਾ ਲੱਖ ਜੋਰ ਪਹਿਲਾਂ ਹਾਰ ਗਿਆ ਪਾਵੇ ਫਿਰ ਆੜੇ ਆੜੇ ਕਾਂਡੇ ਜੇ ਕੰਨਾਂ ਜੇ ਇੱਥੇ ਪਾਈ ਹੋਣਾ ਨਾ 2 ਮਿੰਟ ਵੀ ਕੰਨ ਜੇ ਫੜ ਖੇਜੀ ਚੜੀ ਜਾਂਦੀ ਉਹ 24 ਘੰਟੇ ਝੂਟਦਾ ਰਹਿੰਦਾ ਉਹ ਉਹਨਾਂ ਨੂੰ ਇਹ ਚੀਜ਼ ਉਹਨਾਂ ਨੂੰ ਕਰਨੀ ਪੈਣੀ ਫਿਰ ਜਨਾਨੀ ਕਹਿਣਾ ਪਰ ਅੱਜ ਕੱਲ੍ਹ ਤਾਂ ਕੁੜੀਆਂ ਕਰਨੋਂ ਹਟ ਗਈਆਂ ਨਾ ਟਾਵੀਆਂ ਰਹਿ ਗਈਆਂ ਤੇ ਗਾੜੀ ਜੇ ਗੱਲ ਕਰੇ ਚੁੰਨੀ ਚੱਲ ਪਏ ਆਂਦੀ ਚੁੱਲੀ ਅਸੀਂ ਸਾਂਭੀ ਅਸੀਂ ਕਰੇ ਲੋਕਾਂ ਦੀ ਸੋਚ ਮਾੜੀ ਉਹ ਮੈਂ ਨਾ ਕੱਲ੍ਹ ਕਿਸੇ ਕੋਈ ਬਾਬਾ ਗੱਲ ਸੁਣਾਉਣ ਡਿਆ ਸੀ ਬਾਬਾ ਗੱਲ ਸੁਣਾਉਣ ਡਿਆ ਕਥਾ ਵੱਜ ਗਈ ਬਾਬਾ ਕਹਿੰਦਾ ਕਿਤੇ ਕੋਈ ਉਹਨੇ ਸੁਣੀ ਹੋਊ ਗੱਲ ਕਿਤੇ ਆਪਾਂ ਸੁਣੀ ਨਹੀਂ ਅਤੇ ਮੇਰੇ ਸਾਹਮਣੇ ਕਲਿੱਪ 'ਚ ਆ ਗਈ ਬਾਬਾ ਗੱਲ ਸੁਣਾਉਣ ਡਿਆ ਕਹਿੰਦਾ ਕਿ ਕਿੱਦਾਂ ਗੱਲ ਹੋਈ ਅਤੇ ਕੁੜੀ ਕਹਿੰਦੀ ਕਿ ਮੈਂ ਚੁੰਨੀ ਸਾਂਭੀ ਆ ਅਤੇ ਜੇ ਮਤਲਬ ਕਿ ਉੱਤੇ ਲਈ 'ਚ ਤਾਂ ਸਾਂਭੀ 'ਚ ਬੜਾ ਫਰਕ ਆ ਹੈ ਨਾ ਅਤੇ ਉਹ ਬਾਬਾ ਗੱਲ ਬੜੀ ਸੋਹਣੀ ਸਮਝਾਉਣ ਡਿਆ ਸੀ ਉਹ ਸਮਝਣ ਵਾਲੀ ਉਹਨਾਂ ਨੇ ਸਮਝਣਾ ਵਾ ਜਿਹਨਾਂ ਨੇ ਰੌਲਾ ਰੱਪਾ ਪਾਉਣਾ ਵਾ ਉਹਨਾਂ ਨੇ ਉਹ ਚੀਜ਼ ਤਾਂ ਭਾਵੇਂ ਮੁੱਦਾ ਬਣਾ ਕੇ ਬਹਿ ਜਾਣਗੇ ਸਾਨੂੰ ਗਲਤ ਬੋਲਿਆ ਜੇ ਉਹ ਗੱਲ ਹੈ ਕਿ 365 ਜਿਹੜੀ 65 ਜਿਹੜੀ ਵਾਲੀ ਗੱਲ ਹੈ ਨਾ ਇਹ ਸਹੀ ਹੈ ਤੇ ਨਹੀਂ ਉਹ ਚੀਜ਼ ਕਰ ਸਕਦਾ ਜੋ ਮਰਜ਼ੀ ਜੋ ਨਹੀਂ ਹੋਣੀ ਮੈਨੂੰ ਤਾਂ ਪਤਾ ਦੇਖਣ ਜਿਹੜਾ ਬੰਦਾ ਸਮਝਾਉਂਦਾ ਵੀ ਮਾੜਾ ਲੱਗਦਾ ਹੁੰਦਾ ਨਾ ਸਮਝਾਉਣ
ਬੇੜੀਆਂ ਜਿਆਦੀਆਂ ਪੈਰ ਰੱਖ ਲੈਂਦਾ ਡਿੱਗਦਾ ਡਰਾਮ ਕਰਕੇ ਉਹ ਮੰਨਦਾ ਮੰਨਾ ਫੜਿਆ ਜਾਂਦਾ ਰਿਹਾ ਸੱਚੀ ਗੱਲ ਲਿਖੀ ਤੂੰ ਡਰਦਾ ਰੱਬ ਦਾ ਡਰ ਹੀ ਨੀ ਰੱਬ ਦਾ ਤੇਰੇ ਅੰਦਰ ਡਰ ਪਿਆ ਮੁੱਕਾ ਰੱਬ ਦਾ ਨਹੀਂ ਮੁੱਕਾ ਸੱਚੀ ਖਾ ਕਰ ਨਾ ਝੂਠੀ ਖਾ ਕਰ ਬਸ ਖਾਣੀ ਨੀ ਮੁੱਕਦੀ ਗੱਲ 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 ਉਹ ਤਾਂ ਸਾਨੂੰ ਪਤਾ ਸੱਚਾ ਨੀ ਗੱਲ ਬਾਬੇ ਨੇ ਪਲਟਾਉਣਾ ਹੋਣਾ ਬਾਬਾ ਲਾਗੇ ਪੈਂਦਾ ਨਾ ਤਾਂ ਕਰਕੇ ਉਧਰ ਹੋ ਜਾਂਦਾ ਮੰਨਿਆ ਪੁੱਤ ਫਰੂਟ ਤੇ ਲਿਆਓ ਚੁੱਕੇ ਲੈ ਵੀ ਇਹਨਾਂ ਬਾਬੇ ਦਾ ਕਰਨ ਲੱਗੇ ਸੀ ਪ੍ਰੈਂਕ ਬਾਬਾ ਸੁੱਤਾ ਸੀ ਤਾਂ ਇਹ ਸ਼ਹਿਰੋਂ ਉਹ ਗੱਲ ਕੀ ਕਿ ਬਾਹਰ ਕੋਈ ਵੀਰ ਭਰਾ ਇਹ ਮਿਲਣ ਲੱਗਦੇ ਸੀ ਸ਼ਹਿਰ ਕੇ ਅਸੀਂ ਅਤੇ ਅਸੀਂ ਗੱਡੀ ਲਾ ਕੇ ਅਤੇ ਵੀਰਾਂ ਨੂੰ ਮਿਲਣ ਡਿਆ ਪਿਆ ਹੁਣ ਚਲੋ ਬਾਬਾ ਹੋ ਗਿਆ ਉੱਠ ਇਹ ਵੀਰ ਆਏ ਸੀ ਮੋਗੇ ਤੋਂ ਦੋ ਪਹਿਲਾਂ ਇੱਕ ਵੀਰ ਆਏ ਇੱਕ ਉਹ ਉਹਨਾਂ ਕੋਲ ਹੋਰ ਗੱਡੀ ਸੀ ਦੂਜੇ ਆਏ ਦਰਬਾਰ ਸਾਹਿਬ ਹੀ ਉਹਨਾਂ ਲਾਗੇ 15 ਮਿੰਟ ਗੱਲਾਂ ਬਾਤਾਂ ਮਾਰਦੇ ਰਹੇ ਉਹਨੇ ਜਦੋਂ ਬਾਬੇ ਨੇ ਗਿਆ ਉੱਠ ਅਤੇ ਬਾਬੇ ਨੇ ਇਹੋ ਜਿਹਾ ਪ੍ਰੈਂਕ ਹੋਣਾ ਸੀ ਨਾ ਅੱਜ ਕਾਹਨੂੰ ਗੱਲਾਂ ਹੀ ਹੋ ਜਾਣੀਆਂ ਇਹ ਪਤਾ ਨਹੀਂ ਕਿਹੜੇ ਬੰਦੇ ਨਾਲ ਜਾਣਾ ਵਾ ਇਹ ਦਿਮਾਗ 'ਚ ਇਹਨੀਆਂ ਸ਼ੈਤਾਨੀ ਜੀਆਂ ਚੱਲਣ ਡੀਆਂ ਨਾ ਇਹ ਆਉਣ ਦੋਵਾਂ ਚੋਂ ਬਲੋਗਾਂ 'ਚ ਤੁਹਾਨੂੰ ਪੰਜਾਂ ਦੇਖ ਪੈਣਗੀਆਂ ਕੀ ਬੰਦਾ ਹੈ ਨਾ ਇਹ ਫਿਲਹਾਲ ਗੱਲ ਇੱਦਾਂ ਜਾਣ ਮੇਰੀਏ ਗਰਮੀ ਬੜੀ ਆ ਦੋ ਘੰਟੇ ਸੁੱਤਾ ਜਾਵੇ ਮਾਤਾ ਸਲਾਹਾਂ ਕਰਨ ਡੀ ਆ ਪੱਥਰ ਵਾਲਿਆਂ ਦਾ ਹੈਂ ਕਮੀਆਂ ਪੇਸ਼ ਕਰਨ ਡੀ ਮਾਤਾ ਵੇਖ ਕੇ ਲੈ ਵੀ ਮਿੱਤਰਾ ਇਹਨਾਂ ਦੇ ਵਿੱਚ ਵੀ ਪੱਥਰ ਲੱਗਣਾ ਸ਼ੁਰੂ ਹੋ ਜਾਣਾ ਅੱਜ ਇਹਦੇ ਵਿੱਚ ਪ੍ਰਧਾਨ ਧਿਆਨ ਨਾ ਥੋੜਾ ਤਿਲਕ ਤਿਲਕਣੀਆਂ ਜੀ ਕੁੱਤੇ ਨੇ ਨਵਾਂ ਲਿਆ ਦਿੰਦੇ ਕੋਈ ਉਹ ਇਹਨਾਂ ਨੂੰ ਥੋੜੀ ਪਤਾ ਚੱਲ ਉਹ ਜਲੇਬੀ ਖਾ ਲਈ ਤੂੰ ਜਲੇਬੀ ਖਾ ਲਈ ਹੈਂ ਨਹੀਂ ਇਹ ਕਿਸੇ ਕਿਸੇ ਪਾਸੇ ਗਿਆ ਸੀ ਉਹਨਾਂ ਨੇ ਖਾਧੀ ਹੋਣੀ ਆ ਨਹੀਂ ਨਾ ਹੈਗੀ ਆ ਹੈਗੀ ਆ ਅੱਛਾ ਲੱਗ ਗਿਆ ਮੰਮੀ ਭਜੇ ਬੜਾ ਕੰਮ ਪਿਆ ਵਾ ਕੰਧਾਂ ਤੇ ਦੂਰੀ ਕੋਈ ਨੀ ਉੱਥੇ ਉਹ ਇਹਦੇ ਉੱਤੇ ਇਹਨਾਂ ਨੇ ਜਗਾੜ ਲਾ ਦੇਣਾ ਨਾ ਇਹਦੇ ਉੱਤੇ ਉਹ ਪੀ ਓ ਪੀ ਪਛਾ ਦੇਣੀ ਫਿਰ ਨੀ ਇਹਨੂੰ ਕੁਛ ਨੀ ਹਾਂ ਹਾਂ ਆਹ ਬਾਰੀ ਬੰਦ ਕਰਨੀ ਆਪਾਂ ਇਹ ਬੰਦ ਹੋਈ ਨੀ ਹੈ ਹੱਸ ਹਾਂ ਹਾਂ ਬਾਅਦ ਵਿੱਚ ਲੱਕੜ ਕਾ ਲੱਕੜ ਦੀ ਹੋਣੀ ਸਾਰੀ ਲੱਕੜ ਦਾ ਕੰਮ ਨਹੀਂ ਹੋਣਾ ਸਾਰਾ ਓਕੇ ਲੱਕੜ ਦੀ ਕਿਚਨ ਬੰਨੀ ਸਾਰੀ ਲੱਕੜ ਦੀ ਬੰਨੀ ਹੈ ਲੈ ਵੀ ਮਿੱਤਰਾ ਗੱਲ ਕਰੀਏ ਕਿ ਮੀਂਹ ਡਿਆ ਪੈਣ ਮਾਤਾ ਇਹ ਲੱਗੇ ਮੀਂਹ ਨਹਾਉਣ ਅੱਜ ਸਵਾਦ ਲੈ ਲਈਏ ਜਿੱਡੇ ਸੋਹਣੇ ਕੱਪੜੇ ਲੱਗੇ ਨੇ ਨਾ ਨਾ ਉਹ ਤਾਂ ਇਹੋ ਪਾ ਗਿਆ ਚੱਲੀਏ ਜਿੱਥੇ ਜਾਣਾ
ਉਹਨੂੰ ਕਾਫੀ ਪੈ ਦੂੰਗਾ, ਕਾਫੀ ਪੀਣੀ ਜਾਣਾ ਕਾਫੀ ਭੱਜ ਨਾ ਸੋਹਣਾ ਮੀਂਹ ਪੈਣ ਡਿਆ ਨਹਾਉਣਾ ਤੇ ਬਣਦਾ ਮੰਨੇ ਤੂੰ ਪਰੇਸ਼ਾਨਾ ਤੂੰ ਸਾਥ ਰਹਿ ਮੇਰਾ ਹੈ ਤੂੰ ਨਹੀਂ ਸਾਥ ਰਹਿ ਆਪਾਂ ਸਿਰ ਪੇ ਤੂੰ ਕੈਮਰਾ ਫੜ ਫਿਰ ਕੈਮਰਾ ਫੜ ਐ ਬੰਦ ਕਰ ਦਿਆ ਹੈ ਫਿਰ ਤੂੰ ਘੂਰੇ ਨਾ ਬਾਰੇ ਆ ਮੰਨੇ ਆਪਾਂ ਜਾਓ ਜਾਓ ਨਾ ਹੋ ਇੱਕ ਰੀਤੇ ਇੱਥੇ ਆ ਮੈਂ ਕਿੱਥੇ ਲਿਆ ਮੈਂ ਮੈਂ ਮੀਂਹ ਭੱਜਣ ਲੱਗਾ ਮਰਾ ਆਪੂਆ ਵੇਲਾ ਨਵੇਂ ਕੱਪੜੇ ਡੰਡ ਲਾਤੀ ਨੇ ਜਿਹੜ ਮੈਂ ਉਹ ਮੈਂ ਨਹੀਂ ਡੋੜਾ ਕੋਈ ਨਹੀਂ ਮੈਂ ਸਵਾਦ ਲੈਣਾ ਆ ਆ ਆ ਇਹ ਕੱਪੜੇ ਗਿੱਲੇ ਹੋ ਰਹੇ ਨੇ ਨਾ ਰਾਇਆ ਉਹ ਮੇਰਾ ਰੋਟੀ ਨਾ ਤਾਂ ਮੈਂ ਚੰਗਾ ਹੀ ਮੰਨਿਆ ਮਾਮਾ ਉਹਨੇ ਝਾਲ ਜਾਣੀ ਠੰਡ ਤੂੰ ਮਰ ਜਾਣਾ ਹੀ ਠੰਡ ਨਹੀਂ ਮੇਰਾ ਸਿਰ ਭੇਜਣਾ ਨਹੀਂ ਨਹੀਂ ਮੈਂ ਸਿਰ ਭੇਜਣਾ ਨਾ ਨਾ ਆਹੋ ਮੇਰੇ ਸਾਹਮਣੇ ਆਈਫੋਨ ਵਾਟਰ ਪਰੂਫ ਹੁੰਦਾ ਧੱਕਾ ਹੋਏ ਮੁੜ ਕੇ ਫੋਨ ਬਣਾਏ ਮੰਨਿਆ ਛਾਲ ਮਾਰ ਇੱਥੋਂ 101 ਰੁਪਈਆ ਮੈਂ ਦਊ ਜਿਹਨੇ ਬਾਕੀ ਲੱਤ ਜਿਹਨੇ ਲੱਤ ਦੇ ਬਾਕੀ ਲੱਗੇ ਤੇਰੇ ਉਹ ਆਪੇ ਲਾ ਲੂਗਾ ਇਹਦੇ ਬਾਕੀ ਕੀ ਉਹ ਇਹ ਮਤਲਬ ਫੋਨ ਪੇ ਇਹ ਵਾਟਰ ਪਰੂਫ ਆ ਨਹੀਂ ਭੇਜਦਾ ਵਾਟਰ ਪਰੂਫ ਹੈ ਤੇ ਸੱਚੀ ਵਾਟਰ ਪਰੂਫ ਆ ਇਹ ਗਰੰਟੀ ਲੈ ਗਈ ਆ ਨਹੀਂ ਨਹੀਂ ਲੈ ਬਈ ਲੈ ਵੀ ਵਾਟਰ ਪਰੂਫ ਫੋਨ ਦਾ ਫਾਇਦਾ ਲੈਣ ਦਾ ਥੋੜ੍ਹਾ ਥੋੜ੍ਹਾ ਹੈ ਆ ਗਿਆ ਮੈਂ ਲੈ ਵੀ ਮਿੱਤਰਾ ਕੋਠਿਆਂ ਦਾ ਨਜ਼ਾਰਾ ਲੈ ਕੇ ਦੇਖੀਏ ਓਏ ਉਹ ਕੋਠੇ ਚੱਲੀ ਸਗੋਂ ਕਿੱਥੇ ਆਵਾ ਸਾਲੇ ਪੌੜੀ ਦਾ ਪੈਰ ਪੂਰਾ ਗੱਡੀ ਦਾ ਭੈਣ ਦਿਓ ਹਵਾ ਵਗਦੀ ਹੋਣੀ ਆ ਲੈ ਵੀ ਆ ਵੀ ਬਲਾਕ ਨਾ ਯਾਦ ਹੀ ਰਹੂਗਾ ਯਾਦ ਹੀ ਉਹ ਬੱਲਾ ਬੱਲਾ ਉੱਧਰ ਮੀਂਹ ਕਿੰਨਾ ਕਰੂਗਾ ਪੂਰਾ ਪੂਰਾ ਆਨੰਦ ਲੈਣ ਡਿਆ ਅੱਜ ਪੂਰਾ ਸੱਚੀ ਹੁਣ ਤੇਜ਼ ਹੋਇਆ ਜੀ ਫੁੱਲ ਬੜਾ ਫੁੱਲ ਹੀ ਮੀਂਹ ਪੈਣ ਡਿਆ ਜੀ ਕਾਹਨੂੰ ਗੱਲਾਂ ਹੀ ਹੋਣ ਡੀਆਂ ਜੀ ਕਾਹਨੂੰ ਹੋਏ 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 ਨਜ਼ਾਰਾ ਆ ਗਿਆ ਸ਼ੇਰਾ ਜਿਹੜਾ ਸਾਡਾ ਆਇਆ ਨੀ ਬੰਦਾ ਡਰਦਾ ਪਾਣੀ ਤੋਂ ਕਲੀਅਰ ਮੰਨਿਆ ਬੜਾ ਆ ਹੈ ਲੈ ਉਹ ਕਹਿੰਦੇ ਨਾ ਸੌਣ ਸੌਣ ਦਾ ਆਨੰਦ ਮਾਣਿਆ ਹੈ ਸੌਣ ਮਹੀਨੇ ਦਾ ਗੁਰੂਆ
ਠੰਡ ਲੱਗਣ ਡੈ ਪਈ ਜੇ, ਪਰ ਸਵਾਦ ਬੜਾ ਆ ਹੈ। ਚਲੀਏ ਮੰਨਿਆਣ, ਹੁਣ ਕਾਫੀ ਪੀਣ ਦਾ ਨਜ਼ਾਰਾ ਆਊਗਾ, ਉੱਦਾਂ ਨਹੀਂ ਆਉਣਾ ਅਸੀਂ। ਹੁਣ ਪਿੰਡੇ ਪਾਣੀ ਮਾੜਾ ਜਿਹਾ ਪਾ ਕੇ ਅਤੇ ਫਿਰ ਉਹ ਤੋਂ ਬਾਅਦ ਚੱਲਦੇ ਹਾਂ, ਕਾਫੀ ਕਾਫੀ ਪੀ ਜਾਂਦੇ ਹਾਂ, ਕਾਫੀ ਸ਼ੋਫੀ। ਮੈਂ ਵੀ ਸ਼ੇਰ ਨਾਲ ਮਾੜੀ ਗਈ, ਸ਼ੇਰੇ ਨੇ ਗੱਡੀ ਧੋਣ ਦਿੱਤੀ, ਮੀਂਹ ਪੈ ਗਿਆ। ਮੈਂ ਇਹਨੂੰ ਆਖਿਆ ਵੀ ਗੱਲ ਮੰਨਦਾ ਨਹੀਂ ਮੇਰੀ, ਕਈਆਂ ਸੱਚੀਆਂ ਧੋਣੀ ਪੈਣੀ ਸੀ, ਫਿਰ ਲਿਬੜਦੀ ਲਿਬੜਦੀ ਮਜ਼ਬੂਰੀ, ਤੇਰੀ ਮਜ਼ਬੂਰੀ। ਸਵੇਰੇ ਸੱਜਣਾ ਨੂੰ ਮਿਲਣਾ ਕਿੰਨੂੰ, ਇੱਦਾਂ ਹੀ ਕੁਛ ਜਾਣਾ ਹੈ ਇਹਨੇ ਸਵੇਰੇ ਜਾਣਾ, ਕਹਿੰਦੇ ਗੱਡੀ ਕਿਹਾ ਧੋਣੀ ਪੈਣੀ ਜੀ, ਇੱਦਾਂ ਮੀਂਹ ਪੈਂਦਾ ਕੀ ਕਰੇਗਾ ਫਿਰ। ਹੈਂ ਮੈਨੂੰ ਦੇ ਥੋੜ੍ਹੀ ਜੀ, ਕੀ ਪਾਇਆ ਗੁੜ? ਗੁੱਗੂ ਆਉਂਦੇ ਰੋਟੀ ਨੂੰ, ਕਈ ਥਾਵਾਂ ਤੇ ਹੋਰ ਆਉਂਦੇ ਹੋਣਗੇ ਨਾ, ਗੁੱਗੂ ਆਪਣੇ ਗੁੱਗੂ ਆਉਂਦੇ ਨਾ। ਓਕੇ ਬਾਂਦਰੀ ਖਾਈ ਜੀ ਹੋਈ ਆ ਪੈਂਥਰ ਭੁੱਖਾ ਮੰਡੀ ਮੈਂ ਖਾਈ ਜਾਂਦਾ, ਮੈਂ ਸਾਲਾ ਉਹ ਵਿਕਰ ਨਹੀਂ ਖਾ ਸਕਦਾ। ਚੱਲੀਏ ਲੈ ਵੀ ਸਾਡੇ ਨਾ ਸੱਜਣ ਆਏ ਆ ਕੈਫੇ ਤੇ ਬੈਠੇ ਨਾਲ ਦੇ, ਕਹਿੰਦੇ ਅੱਜ ਤੁਹਾਨੂੰ ਕੋਈ ਸ਼ੋਰੀ ਕਹੀਏ, ਪਹਿਲਾਂ ਸਾਡਾ ਪਲਾਨ ਕੈਂਸਲ ਹੋ ਗਿਆ ਸੀ ਕਿਉਂਕਿ ਸਾਡੇ ਆਂਟੀ ਕਹਿੰਦੇ ਸੀ ਕੰਮ ਵਾਲੇ ਕਿ ਸਾਨੂੰ ਛੱਡ ਆਓ, ਮੈਂ ਆਂਟੀ ਤੁਸੀਂ ਰੁਕੋ ਜੇ ਰੋਟੀ ਪਾਣੀ ਕਰੋ, ਉਹਨਾਂ ਚਿਰ ਨੂੰ ਅਸੀਂ ਆ ਜਾਣਾ ਅਤੇ ਮੀਂਹ 'ਚ ਨਹਾਤੇ ਧੋਤੇ ਹੈਗੇ ਅਸਲ ਦੇ ਵਿੱਚ ਨਾ ਸ਼ੀਸ਼ਾ ਮੈਂ ਕਰਤੇ ਲੋਕ ਨੀਚੇ ਪੈ ਰਹੇ ਹੁੰਦੇ, ਇੱਕ ਤੁਹਾਨੂੰ ਜੂਠ ਮੈਂ ਲੱਗਾ ਜੇ ਹੁਣ ਤੁਰ ਲੱਗਿਆ, ਇੱਕ ਤੁਹਾਨੂੰ ਮਿਲੂਗਾ ਰਾਹ ਚ ਜਾਲੀ ਦੋਵੇਂ ਲਾ ਲਾ, ਇੱਧਰ ਦੀ ਲਾ। ਕਿੰਨਾ ਚਿਰ ਤੁਸੀਂ ਸਾਨੂੰ ਬਟਨ ਨੀ ਲੱਭੇ, ਉਸਤਾਦ ਉਤਾਰ ਦੇ ਤੂੰ ਜਾਣਾ, ਮੈਂ ਤਾਂ ਜਾਣਾ ਪਊ। ਹਾਂ ਓਏ ਠੀਕ ਆ ਠੀਕ ਆ ਠੀਕ ਆ ਠੀਕ ਆ ਸਖਾ ਮਾਸਾ।
ਨਾ ਨਾ ਇਹਨਾਂ ਨੇ ਬੰਦ ਕਰ ਸੀ ਠੰਡ ਲੱਗਦੀ ਹੈ ਨਾ ਨਾ ਕੋਈ ਨਹੀਂ ਲੱਗੀ ਜਾਣ ਦੋ ਤੁਸੀਂ ਤੁਸੀਂ ਵੀ ਆ ਮਸ਼ੀਨ ਬੰਦ ਕਰੋ ਤੇ ਬੰਦੇ ਬਾਹਰ ਦੀ ਹੋਏ ਕਹਿੰਦੀ ਸਾਹਿਬ ਬਾਹਰ ਦੀ ਹਵਾ ਦੇ ਪਤਾ ਨੀ ਅੰਦਰ ਦੀ ਤਾਂ ਮੰਨਿਆ ਕਿ ਉਹਨਾਂ ਕਰੇ ਹੱਥ ਜੁੜੇ ਸਾਲੇ ਆ ਸਿੱਧਾ ਹੁਣ ਚੱਲ ਬੰਦ ਕਰਦੇ ਸਿਗਰਟ ਕਰਦੇ ਇੰਨਾ ਕੁ ਟਾਈਮ ਬਸ ਦੋ ਇੱਕ ਇੰਨੀ ਇੰਨਾ ਕੁ ਟੀਚਰ ਵੀ ਚੱਲਦਾ ਬਾਬੇ ਦੋਨਾਂ ਦਾ ਨਵਾਜ਼ ਫੇਰ ਚੁੱਟ ਇੱਕ ਤੁਹਾਨੂੰ ਕੱਦਾਂ ਵਾਲੇ ਮੂਡ ਦੇ ਆਈ ਦਿੰਦਾ ਇਹਦਾ ਇੱਕ ਹੋਰ ਨਹੀਂ ਨਹੀਂ ਸਟੇ ਲਵਾਂਗੇ ਖਾਈ ਪੀਦਾ ਖਾਂਦੇ ਪੀਂਦੇ ਘਰਾਂ ਦੇ ਲੱਗ ਰਹਿੰਦੇ ਆ ਲੈ ਵੀ ਮੀਂਹ ਦਾ ਪੂਰਾ ਪੂਰਾ ਸਵਾਲ ਲੈਣ ਡਿਆ ਜੀ ਤੁਹਾਨੂੰ ਸਹੀ ਗੱਲ ਦੱਸੀ ਕਦੇ ਅਸੀਂ ਗਏ ਕੋਫੀ ਪੀਣ ਦਾ ਫੋਨ ਮੇਰਾ ਹੋ ਗਿਆ ਬੰਦ ਉਹ ਤੋਂ ਬਾਅਦ ਦੂਜੇ ਫੋਨ 'ਚ ਸ਼ੋਟ ਤਾਂ ਨਹੀਂ ਲਏ ਅੱਜ ਕਿ ਦੂਜੇ ਫੋਨ 'ਚ ਸ਼ੋਟ ਲੈ ਕੇ ਦੂਜੇ ਫੋਨ 'ਚ ਏਅਰਡ੍ਰੌਪ ਕਰਕੇ ਵਲੋਗ ਐਡੀਟਿੰਗ ਕਰਕੇ ਐਕਸਪੋਰਟ ਕਰੀਦਾ ਨਾ ਛੇਤੀ ਐਕਸਪੋਰਟ ਨਹੀਂ ਹੁੰਦਾ ਪਤਾ ਨਹੀਂ ਕੀ ਚੱਕਰ ਆ ਫਿਰ ਮੈਂ ਇੱਕੇ ਫੋਨ 'ਚ ਸਾਰੇ ਸ਼ੋਟ ਲੈਂਦਾ ਫਿਰ ਅਸੀਂ ਵਾਪਸ ਆ ਗਏ ਬਹਿ ਕੇ ਘੜੀ ਅਤੇ ਖਾ ਪੀ ਕੇ ਤਾਂ ਮੈਂ ਚੱਲੇ ਜਿੰਮ ਨੂੰ ਮੈਂ ਬੈਠਾ ਬੈਠਾ ਕਮੈਂਟ ਪੜ੍ਹਨ ਲਿਆ ਸੀ ਅਤੇ ਇੱਕ ਵੀਰ ਕਹਿੰਦਾ ਕਹਿੰਦਾ ਕਿ ਜਿਹੜੀ ਇਹਦੀ ਨੰਬਰ ਪਲੇਟ ਲਾਈ ਆ ਨਾ ਡਰਾਈਵਰ ਦੇ ਇਹ ਨੰਬਰ ਲਾਗੇ ਕਰਕੇ ਲਿਖਾਓ ਜਾਣ ਮੇਰੀ ਸਰਕਾਰੀ ਜਿਹੜੀ ਲੀਗਲ ਪਲੇਟ ਉਹ ਇੱਦਾਂ ਹੀ ਆਉਣੀ ਆ ਕਿਉਂਕਿ ਇਹ ਨੰਬਰ ਦੇ ਵਿੱਚ ਏ ਬੀ ਨਹੀਂ ਹੈਗਾ ਅਤੇ ਜੇ ਇਹਦੇ ਵਿੱਚ ਮਤਲਬ ਦੋ ਅੱਖਰ ਹੋਰ ਐਡ ਹੋ ਜਾਂਦੇ ਫਿਰ ਇਹ ਥੋੜ੍ਹਾ ਥੋੜ੍ਹਾ ਨੰਬਰ ਲਾਗੇ ਹੋ ਜਾਣਾ ਹੈ ਜਿਹੜੀ ਲਾਗੇ ਵਾਲੀ ਉਹ ਬਣਾਉਣੀ ਪੈਣੀ ਉਹ ਅਸਲ ਦੇ ਵਿੱਚ ਲੀਗਲ ਪਲੇਟ ਨਹੀਂ ਆ ਉਹ ਕਈ ਥਾਵਾਂ 'ਤੇ ਜਗਾੜ ਲਾ ਕੇ ਬਣ ਜਾਂਦੀ ਹੈ ਪਰ ਉਹ ਸਕੈਨ ਨਹੀਂ ਹੁੰਦੀ ਵੈਸੇ ਤਾਂ ਆਪਣੇ ਚਲੋ ਪੰਜਾਬ 'ਚ ਸਕੈਨ ਦਾ ਸਿਸਟਮ ਅਜੇ ਹੈਗਾ ਵੀ ਨਹੀਂ ਆ ਕਿਸੇ ਕਿਸੇ ਟਾਵੇਂ ਟਾਵੇਂ ਨਾਕੇ 'ਤੇ ਹੋਊਗਾ ਪਰ ਲੀਗਲ ਪਲੇਟ ਇਹੋ ਹੀ ਆ ਉਹ ਬਣਵਾ ਛੱਡਾਂਗੇ ਜਦੋਂ ਕਿਤੇ ਲਾਉਣੀ ਹੋਵੇ ਫੋਟੋ ਫੋਟੋ ਖਿੱਚਣੀ ਹੋਵੇ ਹੈ ਨਾ ਸੋਹਣੀ ਲੱਗਦੀ ਉੱਦਾਂ ਉਹ ਬਣਵਾ ਛੱਡਾਂਗੇ ਜਿੱਦਾਂ ਉਹ ਸ਼ੇਰ ਦੀ ਗੱਡੀ ਦੀ ਸਰਕਾਰੀ ਪਲੇਟ ਲੱਗੀ ਆ ਅਤੇ ਇਹ ਨੰਬਰ ਵੇਲੋ ਬਰਾਬਰ ਲਿਖਿਆ ਹੈ ਨਾ ਵਿੱਚ ਗੈਪ ਨਹੀਂ ਹੈਗਾ ਮਾਸਾ ਵੀ ਗੈਪ ਤਾਂ ਨਹੀਂ ਕਿ ਇਹਦੇ ਵਿੱਚ ਆ ਜਿਹੜਾ ਵਿੱਚ ਏ ਬੀ ਸੀ ਵਾਲਾ ਅੱਖਰ ਆ ਗਏ ਨਾ ਆਪਣੇ ਨੰਬਰ 'ਚ ਉਹ ਚੀਜ਼ ਨਹੀਂ ਹੈਗੀ ਬਾਕੀ ਪਲੇਟਾਂ ਬਣਵਾ ਛੱਡਾਂਗੇ ਕਦੇ ਕਦੇ ਬੰਦਾ ਉਹ ਲਾ ਲੈਂਦਾ ਫਿਲਹਾਲ ਤਾਂ ਗੱਡੀ ਆਪਣੀ ਬਿਲਕੁਲ ਜੈਨੂਨ ਹੋ ਗਈ ਆ ਚਲੋ ਭਾਈ ਚਲੀਏ ਸਰ ਗੱਡੀ ਲਾ ਦੇ ਅੰਦਰ ਧਵਾ ਕੇ ਲਿਆ ਤੂੰ ਸਿਰ ਟਿੱਡ ਨੂੰ ਮਿਲ ਕੇ ਬਣਾ ਨਹੀਂ ਉਹ ਨਹੀਂ ਖੜਨੀ ਗੱਡੀ ਆਪਣੀ ਖੜਦੇ ਆ ਸ਼ੇਰ ਨੇ ਧਵਾਈ ਕੇ ਸੱਜਣਾ ਵਾ ਉਹ ਚੱਲ ਕੱਚ ਪਾ ਕੇ ਅਜੇ ਜੇ ਸ਼ੇਰ ਵਾਲੇ ਬਲੋਗ ਸ਼ੇਰ ਆਪਣੇ ਨਾਲ ਨਾ ਹੋਇਆ ਇੱਧਰ ਬਸ ਤੁਹਾਨੂੰ ਜਵਾਬ ਮਿਲ ਗਿਆ ਫਿਰ ਬਾਬੇ ਸੋਹਣਾ ਖਾਈ ਮੈਂ ਲੰਮੇ ਪਾਲਣ ਯਾਰ ਉਹ ਗੱਲ ਰਮਣਾ ਫਿਰ ਚੁੱਪ ਕਰ ਜਾ ਮੇਰੇ ਸਾਰੀਆਂ ਤੇਰਾ ਪੜਦੇ ਬੜੇ ਨਹੀਂ ਬੋਲ ਮੈਂ ਪਰ ਮੈਂ ਤੇ ਬੋਲ ਸਕਦਾ ਜੇ ਸ਼ੇਰਾ ਜੇ ਸ਼ੇਰਾ ਸਵੇਰੇ ਨਾਲ ਮੇਰੇ ਨਾਲ ਹੋਇਆ ਸਮਝ ਲਓ ਟਿੱਡੋ ਨੂੰ ਮਿਲਣ ਗਿਆ ਫਿਰ ਟਿੱਡੋ ਟਿੱਡੋ ਕਿਹੜੀ 1 2 3 ਇਹ ਨਹੀਂ ਮੈਨੂੰ ਪਤਾ ਟਿੱਡੋ ਹੈਗੀ ਆ ਇਹਦੇ ਕੋਲ ਚਲਾ ਮੈਂ ਚੱਲੀਏ
ਤੂੰ ਵੀ ਮਿੱਦੋ ਨਾਲ ਗੱਲ ਕਰੀ ਜਾਂਦਾ, ਮਿੱਦੋ ਨੂੰ ਕਿ ਬਾਹਰ ਲਾਵੇ ਸਾਲਿਆ। ਓੜੀ ਮਿੰਦੋ ਤੇਰੀ ਜਲੰਧਰ ਵਾਲੀ, ਮਿੰਦੋ ਕਿੱਥੋਂ ਵਾਲੀ ਜਲੰਧਰ ਵਾਲੀ ਕੀ ਕ੍ਰਿਸ਼ਮਾ ਕ੍ਰਿਸ਼ਮ ਕੀ ਕ੍ਰਿਸ਼ਮ ਚੱਲ ਬੰਦਾ ਤੂੰ ਬਸ ਹੀ ਕਰਨਾ ਬਾਹਰ ਚੱਲ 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 ਪੁੱਤ ਨਹੀਂ ਨਹੀਂ ਆਪਾਂ ਆਪਣੀ ਖੜਦੇ ਨਹੀਂ ਬੂਹ ਵਿੱਚ ਸੌ ਚੀਜ਼ਾਂ ਮੇਰੀਆਂ ਗੱਡੀ ਦੇ ਵਿੱਚ ਪੜਦੇ ਹੁੰਦੇ ਸੌ ਐਂ ਬਾਅਦ ਚੋਂ 120 ਤਾਂ ਨਹੀਂ ਜਾਣੀ ਤਾਂ ਅਸੀਂ ਕਰਾਂਗੇ ਨਹੀਂ ਪਤਾ ਨਹੀਂ ਹੈ ਨਾ ਕਿ ਸਵੇਰੇ ਟਿੱਡ ਹੋਣੀ ਆ ਉੱਧਰ ਆ ਮਿੰਦੀ ਨੂੰ ਮਨਾਉਣ ਡਿਆ ਜੀ ਹੈਂ ਮਿੰਦੀ ਕਿ ਕ੍ਰਿਸ਼ਮਾ ਏ ਸਾਰੇ ਕਿਹੜੇ ਭਾਈ ਦੇ ਕੈਮਰੇ ਤਾਂ ਬੜੇ ਚਾਲੂ ਹੋਏ ਸਾਰੇ ਹੁਣ ਹੈਂ ਚਲੋ ਚਲੀਏ ਮਾਰ ਲਓ ਬਾਰੀ ਪ੍ਰਧਾਨ ਨੂੰ ਬਾੜੀ ਸ਼ੇਰੇ ਪੁੱਤ ਅੰਦਰ ਬੜਾ ਆ ਨਾਲੇ ਗੱਡੀ ਅੰਦਰ ਕਰਦੇ ਗੱਡੀ ਅੰਦਰ ਹੀ ਕਰ ਦੋ ਜੀ ਓਏ ਪਰਾਂ ਨੂੰ ਜਾਈ ਆ ਗਿਆ ਉੱਥੇ ਉੱਥੇ ਜਿਮ ਦੇ ਬਾਹਰ ਵੇਖਾਂਗੇ ਆਪਣੇ ਕਮੀ ਕਿਥੋਂ ਲੱਗ ਰਿਹਾ ਚੱਲ ਬਹਿ ਚੱਲੀ ਛੱਡੂਗਾ ਇੱਕ ਇੱਕ ਜਨਾਨੀ ਤੇ ਲਿਆਵਾਂ ਤੁਹਾਨੂੰ ਗੁੜੀ ਭਰਾਵਾ ਇੱਕ ਵਾਰੀ ਰਹਿ ਗਈ ਛਡਾ ਮੇਰੀ ਗੱਲ ਕਰ ਅਗਲੇ ਦਿਨ ਵਲੌਗ ਪਾ ਦੇਣਾ ਉਹ ਵੀ ਗਈ ਮਹਾਂ ਫਿਰ ਦਹੀਂ ਕਿਤੇ ਲੱਭੀ ਦੀ ਕੋਈ ਨਾ ਕੋਈ ਉਹ ਵੀ ਗਈ ਇੱਕ ਵੀ ਨੀ ਲੋਕਾਂ ਚ ਰੌਲਾ ਹੋ ਗਿਆ ਕਿ ਪਤਾ ਨੀ ਕਿੰਨੀਆਂ ਨੂੰ ਮੈਸੇਜ ਕਰੀ ਜਾਂਦੇ ਯਾਰ ਧੱਕਾ ਹੋ ਗਿਆ ਹੁਣ ਬੋਲੇਗਾ
ਝੂਠੀ ਖਾਵਾਂ ਤਾਂ ਵੀ ਸੱਚੀ ਲੱਗਿਆ ਵੱਖਰੀ ਗੱਲ ਨਹੀਂ ਕਰਨਾ ਇੱਕ ਗੱਲ ਮੇਰੀ ਤੂੰ ਕਿਉਂ ਕਰਾ ਮੇਰੇ ਤੂੰ ਮੇਰੀ ਕਿਉਂ ਸਿੱਧਾ ਹਾਂ ਨਹੀਂ ਕਰਦਾ ਜਿਮ ਪਹੁੰਚ ਗਏ ਜੇ ਅੱਜ ਵੀ ਕਿਤੇ ਮੀਂਹ ਪੈਂਦਾ ਹੁੰਦਾ ਸਾਡਾ ਫਿਰ ਕੈਂਸਲ ਹੋ ਜਾਣਾ ਪਰ ਇੱਕ ਜਿਮ ਦੇ ਵਿੱਚ ਰਸ਼ ਘੱਟ ਆ ਅੱਜ ਆ ਜਾ ਉਹਨੂੰ ਕਹਿ ਲੈ ਵੀ ਉਹ ਹੀ ਪੁੱਜ ਗਈ ਜੇ ਕੱਲ ਨਹੀਂ ਤੇ ਪਰਸੋਂ ਸ਼ਾਗੋ ਲਾ ਕੇ ਆਉਂਦੇ ਗੱਡੀ ਦੇ ਵਿੱਚ ਚਾਰ ਸੀਟਾਂ ਜਗਾ ਕੇ ਦੇ ਸਾਨੂੰ ਇਹਦੀਆਂ ਮੈਂ ਕਿਸੇ ਗੱਲ ਨਹੀਂ ਹੈਗਾ ਮੈਂ ਸਿਰਫ ਵਲੌਗ ਬਣਾਉਣ 'ਚ ਹਾਂ ਤੁਹਾਡੀਆਂ ਆਪਸੀ ਗੱਲਾਂ ਆਪਸ ਰੱਖਦਾ ਫਿਰ ਆਦੀ ਆਉਂਦੀ ਵੀਡੀਓ ਨਾ ਕੱਟੇ ਪਰ ਸਰ ਨਹੀਂ ਕੱਟਦਾ ਮੈਂ ਕੋਈ ਨਹੀਂ ਕੱਟਦਾ ਸਿਰਫ ਗਾਲਾਂ ਕੱਟੂੰਗਾ ਗਾਲਾਂ ਕੱਟੂੰ ਸਿਰਫ ਗਾਲਾਂ ਵਾਲੇ ਕੱਢਦੇ ਬਾਬਾ ਯਾਰ ਲੈ ਵੀ ਮਿੱਤਰਾ ਵਰਕਆਊਟ ਹੋ ਗਿਆ ਜੀ ਆਪਣਾ ਓਕੇ ਰਿਪੋਰਟ ਓਕੇ ਰਿਪੋਰਟ ਜਿਹਨੂੰ ਕਹਿੰਦੇ ਆ ਉਹ ਕੰਮ ਹੋਇਆ ਪਿਆ ਅੱਜ ਆ ਦੇਖ ਇਹ ਬਾਈਸੈਪ ਦਾ ਬਾਈਸੈਪ ਨਾਲ ਬੈਗ ਦਾ ਜਿੰਨੇ ਜਿੰਨੇ ਮਰਜ਼ੀ ਹੋਲਡਰ ਖੜਾ ਮੈਨੂੰ ਸਿਰੇ ਸਿਰੇ ਨੂੰ ਦੱਸਤਾ ਤੂੰ ਫਸ ਗਿਆ ਹੁੰਦੇ ਆਈ ਡੀ ਖੋਲੀ ਦੂਜੀ ਨਾਲ ਦੀ ਨੇ ਕਿ ਜਿਹਨੂੰ ਪਾਸਵਰਡ ਦਿੱਤਾ ਉਹਨੇ ਆਈ ਡੀ ਖੋਲੀ ਪਾਸਵਰਡ ਕਿਸੇ ਨੂੰ ਨਹੀਂ ਦਿੱਤਾ ਆਈ ਡੀ ਕਿੱਦਾਂ ਖੋਲੀ ਇਹਨੇ ਨਾ ਜਿਹੜੀ ਪੱਕੀ ਨਾਲ ਤੇ ਉਹਨੇ ਖੋਲੀ ਉਹਨੇ ਕੱਚੀ ਨਾਲ ਗਾਲਾਂ ਕੱਢਦੀਆਂ ਚੜ ਜੀ ਤਾਂ ਗਈ ਮਾੜੀ ਜੀ ਨਾ ਨੀ ਹੋਇਆ ਉਤੋਂ ਬਸ ਇੰਨਾ ਫਰਕ ਰਹਿ ਗਿਆ ਜਿੰਨਾ ਮਰਜ਼ੀ ਡਹਿ ਨਹੀਂ ਡਹਿ ਦੇਣਾ ਇਹ ਵੀ ਕੱਚੀਆਂ ਚ ਹੋਏ ਨੀ ਮੈਨੂੰ ਲੱਗਦਾ ਜੇ ਉਹ ਲੱਛਣ ਚੱਲਣ ਡੇ ਉਹ ਨੀ ਕੁੱਟਣ ਕੱਟਣ ਵਾਲੀ ਗੱਲ ਚੱਲਣ ਡੀ ਜਾਂਦੀ ਕੁੱਟ ਕੇ ਆਉਣਾ ਮੈਂ ਕੁੜੀ ਨੂੰ ਕਿਸੇ ਨੂੰ ਸਕੂਨ ਤੇ ਆਉਣਾ ਵਾ ਕਿਹਦਾ ਵਿਆਹ ਆ ਇਹਦਾ ਵਿਆਹ ਥੋੜੀ ਆ ਸ਼ੇਰ ਦਾ
ਕੰਮ ਵਧਿਆ ਪਿਆ ਜੀ ਇਧਰ ਇਧਰ ਤੇ ਕੰਮ ਕੰਮ ਜਿਆਦਾ ਵਧਿਆ ਪਿਆ ਤੇ ਹੈ ਸੋਚ ਤੋਂ ਪਰੇ ਆਇਆ ਪਿਆ ਕੰਮ ਤੇ ਇਧਰ ਮੈਨੂੰ ਤਾਂ ਪਤਾ ਨਾ ਜਦੋਂ ਬੰਦੇ ਇਹੋ ਜਿਹਾ ਕੰਮ ਹੁੰਦਾ ਨਾ ਜਦੋਂ ਮਤਲਬ ਨਾਲ ਦੀ ਪੁੱਛੇ ਕਿ ਤੁਸੀਂ ਕਿਸੇ ਨਾਲ ਗੱਲ ਨਹੀਂ ਕਰਦੇ ਉਦੋਂ ਸਮਝ ਲਓ ਕਿ ਤੁਹਾਡਾ ਕੋਈ ਨਾ ਕੋਈ ਤੁਹਾਡਾ ਚੱਕਰ ਤੋਂ ਪਹੁੰਚ ਗਿਆ ਮੇਰੀ ਗੱਲ ਸੁਣ ਮੋਟੀ ਹੋਊਗੀ ਫਿਰ ਆਪਾਂ ਮਾੜੀ ਗੱਲ ਕੀਤੀ ਨੀ ਠੀਕ ਜਿਹੜੀ ਹਾਸੇ ਮਜ਼ਾਕ ਦੀ ਗੱਲਾਂ ਹਾਸੇ ਮਜ਼ਾਕ ਦੀ ਗੱਲ ਹਾਸੇ ਮਜ਼ਾਕ ਚ ਆ ਪਰ ਕੁਝ ਗੱਲਾਂ ਚ ਸੀਰੀਅਸ ਵੀ ਆਈਆਂ ਵਾ ਉਹ ਮੁੱਦੇ ਜਿਹੜੇ ਆ ਜਿਹੜੀ ਕੁੜੀਆਂ ਵੇਹਦੀਆਂ ਵਿਚਾਰੀਆਂ ਨੂੰ ਆਪੇ ਲੱਭਣੇ ਪੈਣੇ ਮਾੜੀ ਗੱਲ ਆ ਠੀਕ ਆ ਝੂਠੀਆਂ ਸੋਹਾਂ ਖਾਧੀ ਜਾਣੀਆਂ ਵਾ ਕਿਸੇ ਪਾਸੇ ਹੋਰ ਕੰਮ ਚੱਲਣ ਡਿਆ ਕਿਸੇ ਪਾਸੇ ਉਹ ਤੇ ਸ਼ੇਰ ਵਾਲੇ ਪਾਸੇ ਤੇ ਮੈਂ ਨਾ ਕਿ ਮੈਂ ਵੀ ਨਾ ਮਹਾਰਾਜ ਜਾਣੇ ਮੇਰੇ ਲਾਗੇ ਇੱਕ ਬੈਡ ਹੁੰਦਾ ਫੁੱਦੂ ਦੇ ਮੂੰਹ ਦੇ ਰਜਾਈ ਪਾਈ ਹੁੰਦੀ ਮੈਂ ਹੁਣ ਬੋਲ ਹੁਣ ਇਹਨੂੰ ਤਾਂ ਵੇਖਣ ਦਾ ਮੌਕਾ ਦਿੱਤਾ ਕਿ ਇਹਨੂੰ ਤਾਂ ਕਹਿੰਦੀ ਆਵਾਜ਼ ਸੁਣਦੀ ਬੈਡ ਲੰਡਿਆ ਆਪਣੇ ਆਪਣੇ ਗੱਲ ਚ ਗੂਠਾ ਲੈ ਲੈ ਸਿਰੇ ਕਸ਼ਟ ਕਰਨਾ ਪੈਣਾ ਉੱਧਰ ਬਹੁਤ ਖੋਲਣਾ ਪੈਣਾ ਕਈ ਬੰਦਿਆਂ ਨੂੰ ਅੱਜ ਰੋਟੀ ਵੀ ਨੀ ਲੰਘਣੀ ਬੁਰਕੀਆਂ ਉੱਕੀਆਂ ਜਾਣ ਡੀਆਂ ਅੰਦਰ
ਓਹੋ ਹੋ ਨਾ ਮੰਨੇ ਕਿ ਉਧਰੇ ਬਾਹਰ ਆਉਂਦੀ ਰੋਟੀ ਕਿੱਥੋਂ ਲੰਘਣੀ ਹੈ ਉਹ ਰਾਜਨਾਮਾ ਕਰਕੇ ਹੀ ਹੁੰਦਾ ਵਿਚਾਰਾ ਉਹ ਵਿੰਦਰ ਹੋਵੇ ਪਨੀਰ ਭੁੰਨੀ ਜਾਂਦਾ ਕੁੜੀ ਵਾਲਾ ਮਿੱਤਰੋ ਫਿਰ ਮਿਲਦੇ ਹਾਂ ਸਵੇਰੇ ਨਵੇਂ ਵਲੋਗ ਦੇ ਨਾਲ ਅਤੇ ਕਮੈਂਟ ਪੜ੍ਹਨ ਦਿਆਂ ਮੈਂ ਐਂਡਿੰਗ ਤੋਂ ਪਹਿਲਾਂ ਕਮੈਂਟ ਪੜ੍ਹ ਦਿੰਦਾ ਅਤੇ ਸੱਜਣ ਕਹਿਣ ਡੇ ਕਹਿੰਦੇ ਬਈ ਵਲੋਗ ਦਾ ਬੜਾ ਮਜ਼ਾ ਆਉਣ ਡਿਆ ਕਿ ਜ਼ਿਆਦਾ ਹੀ ਫਨ ਕਰਵਾਉਣ ਡੇ ਵੱਖੀਆਂ ਹੱਸ ਹੱਸ ਕੇ ਦੂਰੀਆਂ ਹੋਈ ਜਾਣ ਡੀਆਂ ਜਾਣ ਮੇਰੀ ਇਹ ਲਗਾਤਾਰ ਪੇਂਟੀਆਂ ਆਉਣਾ ਹੈ ਨਾ ਬਸ ਇਹ ਕਿ ਟਾਈਟਲ ਸਾਨੂੰ ਲੱਭਣਾ ਔਖਾ ਹੁੰਦਾ ਕਿਉਂਕਿ ਸਾਡੇ ਵਲੋਗ 'ਚ ਹੁੰਦਾ ਹੀ ਬੜਾ ਕੁਝ ਆ ਟਾਈਟਲ ਦੀ ਸਮਝ ਨਹੀਂ ਆਉਂਦੀ ਟਾਈਟਲ ਰੱਖੀਏ ਕੀ ਪਰ ਵਿੱਚ ਹੁੰਦਾ ਬੜਾ ਕੁਝ ਆ ਟਾਈਟਲ ਹੋਣੇ ਇੱਕ ਚੀਜ਼ਾਂ ਦੇ ਪਾ ਦੇਈਦੇ ਆ ਪਰ ਵਲੋਗ ਮੰਨ ਲਓ ਲਾ ਸਕੋ ਕਿ 40-45 ਮਿੰਟ ਦਾ ਕਿੰਨਾ ਕੁਛ ਹੁੰਦਾ ਇਹਦੇ ਵਿੱਚ ਮੌਜ ਮਸਤੀ ਹੈ ਨਾ ਚੰਗੀਆਂ ਗੱਲਾਂ ਵੀ ਇਹਦਾ ਦੱਸ ਦੇ ਦੀਆਂ ਜੋ ਜ਼ਿੰਦਗੀ ਦਾ ਤਜਰਬਾ ਤੁਸੀਂ ਕੋਈ ਨਾ ਕੋਈ ਗੱਲ ਪੁੱਛ ਲੈਂਦੇ ਜੀ ਦੱਸੀ ਦੀ ਉਹੀ ਹੈ ਜਿਹੜਾ ਚੀਜ਼ ਦਾ ਖੁਦ ਦਾ ਤਜਰਬਾ ਹੈਗਾ ਖੁਦ ਉਹ ਚੀਜ਼ ਕੀਤੀ ਆ ਜਾਂ ਉਹ ਚੀਜ਼ ਬਾਰੇ ਚੰਗੀ ਤਰ੍ਹਾਂ ਪਤਾ ਹੈ ਨਾ ਅਤੇ ਉਹ ਚੀਜ਼ਾਂ ਤੁਹਾਨੂੰ ਦੱਸਦੇ ਰਹੀਦਾ ਕੋਈ ਬੇਫਾਲਤੂ ਬੇਢੁੱਕੀ ਗੱਲ ਤੁਹਾਨੂੰ ਕਦੀ ਇਹੋ ਜਿਹੀ ਨਹੀਂ ਦੱਸੀ ਕਿ ਜਿਹੜੀ ਜ਼ਿੰਦਗੀ 'ਚ ਆਪ ਨਾ ਕੀਤੀ ਹੋਵੇ ਜਾਂ ਆਪ ਉਹ ਲੈਣ ਦੇ ਵਿੱਚੋਂ ਲੰਘੇ ਨਾ ਹੋਈਏ ਹੈ ਨਾ ਅਤੇ ਮਿਲਦੇ ਹਾਂ ਮਿਲ ਜਾਣਾ ਫਿਰ ਕੱਲ੍ਹ ਨੂੰ ਅਤੇ ਇੱਦਾਂ ਘੈਂਟ ਘੈਂਟ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ ਇਹ ਪੜ੍ਹ ਕੇ ਸਾਡੇ ਦਿਲ ਨੂੰ ਖੁਸ਼ੀ ਹੋ ਜਾਂਦੀ ਕਿ ਨਹੀਂ ਬਾਈ ਸਾਡੇ ਵਲੋਗ ਪਸੰਦ ਕਰਦੇ ਵੀਰ ਭਰਾ ਉਹਨਾਂ ਨੂੰ ਵੇਖ ਕੇ ਖੁਸ਼ੀ ਹੁੰਦੀ ਆ ਅਤੇ ਫਿਰ ਸਾਡਾ ਵੀ ਫਿਰ ਰੁਝਾਨ ਬਣਿਆ ਰਹੂਗਾ ਨਾ ਬਣਾਉਣ ਦਾ ਅਤੇ ਜਿਹੜਾ ਵਲੋਗ ਵੇਖਦੇ ਨੇ ਲਾਈਕ ਕਰਦਿਆ ਕਰੋ ਜਿੱਦਾਂ ਤੁਸੀਂ ਜਿਹੜਾ ਕੱਲ੍ਹ ਵਾਲਾ ਵਲੋਗ ਜਾਂ ਪਰਸੋਂ ਵਾਲਾ ਦੋਵਾਂ ਵਲੋਗਾਂ ਬਹੁਤ ਫਨ ਕੀਤਾ ਹੈ ਨਾ ਤਾਂ ਉਹਦੇ ਕਮੈਂਟ ਵੀ ਆਪਾਂ ਨੂੰ ਬਹੁਤ ਆਏ ਕਿ ਵੀਰ ਬੜਾ ਫਨ ਕੀਤਾ ਬੜੇ ਹੱਸੇ ਆ ਜਾਣ ਜੇ ਗੱਡੀ 'ਚ ਖਾਸ ਕਰਕੇ ਗੱਡੀ 'ਚ ਜਿਹੜੀਆਂ ਗੱਲਾਂ ਪਤਾ ਹੋਈਆਂ ਉਹਦੇ ਵਿੱਚ ਹੈ ਨਾ ਅਤੇ ਉੱਥੋਂ ਨਿੱਕੀ ਮੋਟੀ ਕਿਰਾਂ ਗੱਲ ਨਿਕਲ ਜਾਂਦੀ ਮੇਰੀ ਤਾਂ ਕੋਸ਼ਿਸ਼ ਹੁੰਦੀ ਉਹ ਵੀ ਆਪਾਂ ਕੱਟ ਦੇਈਦੀ ਹੈ ਨਾ ਕਿਤੇ ਰਹਿ ਵੀ ਜਾਵੇ ਤਾਂ ਉਹਦੇ ਵਾਸਤੇ ਭਰਾ ਪਹਿਲਾਂ ਮਾਫੀ ਚਾਹੁੰਦੇ ਹਾਂ ਹੈ ਨਾ ਅਤੇ ਆਪਣੇ ਵਲੋਗਾਂ 'ਚ ਤਾਂ ਨਿੱਕੀ ਮੋਟੀ ਗੱਲ ਹੁੰਦੀ ਉਹ ਵੀ ਕੱਟ ਦੇਈਦੀ ਜਾਂ ਨਾ ਕੱਟੀ ਜਾਵੇ ਤਾਂ ਉਹਦੇ ਵਾਸਤੇ ਪਹਿਲਾਂ ਮਾਫੀ ਫਿਲਮਾਂ 'ਚ ਤਾਂ ਬਹੁਤ ਜ਼ਿਆਦਾ ਜਣ ਗੰਦ ਪੈਣ ਡਿਆ ਖਾਸ ਕਰਕੇ ਪੰਜਾਬੀ ਫਿਲਮਾਂ ਦਾ ਬੁਰਾ ਹਾਲ ਹੋਇਆ ਪਿਆ ਪਰ ਆਪਣੀ ਉਹੋ ਜਿਹੀ ਸੋਚ ਨਹੀਂ ਕਿ ਜੇ ਉਹ ਗੰਦ ਪਾਉਂਦੇ ਆਪਾਂ ਵੀ ਪਾਉਣਾ ਹੈ ਨਾ ਆਪਾਂ ਸਾਫ਼ ਸੁਥਰਾ ਹੀ ਰਹਿਣਾ ਵਾ ਮੁੱਕ ਦੀ ਗੱਲ ਹੈ ਜ਼ਿੰਦਗੀ 'ਚ ਪਿੱਛੇ ਕੀ ਕੁਛ ਜੋ ਮਰਜ਼ੀ ਹੁੰਦਾ ਰਹੇ ਹੈ ਨਾ ਜੇ ਆਪਾਂ ਉਹ ਚੀਜ਼ਾਂ ਸੋਚੀ ਜਾਵਾਂਗੇ ਕਿ 100 ਚੂਹਾ ਖਾ ਕੇ ਬਿੱਲੀ ਹਾਜ਼ਰ ਚੱਲੀ ਲੋਕ ਇੱਦਾਂ ਗੱਲ ਕਹਿ ਦਿੰਦੇ ਆ ਲੋਕ ਕਈ ਜਾਣ ਬੜਾ ਕਹਿੰਦੇ ਲੋਕ ਪਰ ਆਪਾਂ ਇਹ ਨਹੀਂ ਕਿ ਜੇ ਪੰਜਾਬ 'ਚ ਕੁਛ ਮਾੜੀ ਚੀਜ਼ਾਂ ਹੋਣੀ ਤਾਂ ਆਪਾਂ ਨਰਗ ਹੀ ਹੋ ਜਾਣਾ ਵਾ ਆਪਾਂ ਵੱਖਰੇ ਹੀ ਚੱਲਣਾ ਵਾ ਅਤੇ ਸਹੀ ਚੱਲਣਾ ਵਾ ਹੈ ਨਾ ਬਾਬਾ ਸੁੱਖ ਰੱਖੇ ਗਾਲਾਂ ਨਿਕਲ ਜਾਂਦੀਆਂ ਵਾ ਕਿਉਂਕਿ ਪਿੰਡਾਂ ਵਾਲੇ ਆਪਾਂ ਹੈ ਨਾ ਪਿੰਡਾਂ ਵਾਲਿਆਂ ਮਧੋ ਪਤੀ ਮੂੰਹ 'ਤੇ ਚੜੀਆਂ ਹੁੰਦੀਆਂ ਅਤੇ ਫਿਰ ਵੀ ਨਿਕਲ ਜਾਂਦੀਆਂ ਫਿਰ ਵੀ ਪਰਹੇਜ਼ ਕਰੀਦਾ ਕਿ ਉਹਨਾਂ ਨੂੰ ਕੱਟੀਦਾ ਵਾ ਕਿਤੇ ਨਾ ਕਿਤੇ ਰਹਿ ਜੇ ਅਤੇ ਚਲੋ ਜੇ ਤਾਂ ਜ਼ਿਆਦਾ ਹੀ ਇਹਨਾਂ ਨੇ ਕਿਤੇ ਡਬਲ ਮੀਨਿੰਗ ਗੱਲਾਂ ਕੀਤੀਆਂ ਉਹਦੇ ਵਲੋਗ ਦੇ ਟਾਈਟਲ ਦੇ ਵਿੱਚ 18+ ਪਾ ਦੇਈਦਾ ਅਤੇ ਕੋਸ਼ਿਸ਼ ਆਪਣੀ ਇਹ ਹੁੰਦੀ ਆ ਕਿ ਛੋਟੇ ਛੋਟੇ ਬੱਚੇ ਵਗੈਰਾ ਵੇਖ ਲੈਂਦੇ ਹੈ ਨਾ ਅੱਜ ਕੱਲ੍ਹ ਤੁਹਾਨੂੰ ਪਤਾ ਯੂਟਿਊਬ ਹਰ ਕੋਈ ਚਲਾਉਂਦਾ ਗਾੜੀ ਕੋਈ ਚੀਜ਼ ਮਤਲਬ ਆਈ ਹੋਵੇ ਤਾਂ ਬੰਦਾ ਲਾ ਹੀ ਲੈਂਦਾ ਕਿਸੇ ਵੇਲੇ ਤਾਂ ਕਰਕੇ ਆਪਾਂ ਇਹ ਚੀਜ਼ਾਂ ਤੋਂ ਦੂਰ ਹੀ ਆ ਥੋੜ੍ਹੇ ਜਿਹੇ ਪਰਹੇਜ਼ ਰੱਖੀਦਾ ਗਾਲ ਬੰਦੇ ਤੋਂ ਅਤੇ ਜੇ ਕਿਤੇ ਮਾੜਾ ਮੋਟਾ ਕਿਤੇ 18 ਕਹਿ ਦੀ ਕਿ ਡਬਲ ਮੀਨਿੰਗ ਬਣ ਜੇ ਕਿਤੇ ਗੱਲਾਂ ਹੋ ਜਾਈਆਂ ਹੋਈਆਂ ਮਾੜਾ ਪਤਾ ਮਾੜੀਆਂ ਮੋਟੀਆਂ ਅਤੇ ਫਿਰ 18+ ਲੈ ਲਈਦਾ ਅਤੇ ਬਾਕੀ ਮੇਰੀ ਜਾਣ ਜਦੋਂ ਫਨਸ਼ਨ ਵਾਲਾ ਵਲੋਗ ਵੇਖਦੇ ਖਾਸ ਕਰਕੇ ਤੁਹਾਨੂੰ ਵਧੀਆ ਫਨਸ਼ਨ ਵਧੀਆ ਤੁਸੀਂ ਹੱਸੇ ਖੇਡੇ ਹੋ ਫਿਰ ਉਹਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ ਆਪਣੇ ਭਰਾਵਾਂ ਦੇ ਨਾਲ ਹੈ ਨਾ ਕਿ ਕੋਈ ਹੋਰ ਵੀ ਹੱਸ ਖੇਡ ਲਵੇ ਇਹ ਸਾਰਾ ਵਲੋਗ ਨਹੀਂ ਕਿਸੇ ਨੇ ਵੇਖਣਾ ਉਹਨੀ ਕਲਿੱਪ ਕੱਟ ਕੇ ਭੇਜ ਦਿਆ ਕਰੋ ਬੰਦਾ 2 ਮਿੰਟ ਹੱਸ ਖੇਡਦੇ ਲਵੇ ਹੈ ਨਾ 4 ਦਿਨ ਦਾ ਮੇਲਾ ਵਾ ਹੱਸ ਕੇ ਕੱਢਿਆ ਕਰੋ ਠੀਕ ਆ ਹੱਸ ਕੇ ਕੱਢਣਾ ਵਾ ਓਕੇ ਲਵ ਜੀ ਮੇਰੀ ਜਾਨ ਮਿਲਦੇ ਹਾਂ ਕੱਲ੍ਹ ਨੂੰ ਜੀਦੇ ਵਾਹਦੇ ਉਹਦੇ ਨਜ਼ਾਰੇ ਲਓ ਬਾਏ ਬਾਏ।